श्री नानक पद पंकज धंदन पद पंकज सिमरायंगत दुख निकंदन अमरदास गुर हृदय त्यागं गुर हृदय श्री गुरु रामदास गुण गावां श्री अर्जन विघ्नन के नाशक विघ्नन के नाशक हर गोविंद शुभ सुमत प्रकाशक श्री हर राय नमो गुरुवर कृष्ण मनाए बहोरी तेग बहादुर परम कृपाला परम कृपाला श्री गुरु गोविंद सिंह विसाला तरों तरा पर पुन पुन सीसा पुन पुन सीसा मंदों बार बार जगदीसा जिसमें अमृत ज्ञान है मानक भगत वैराग गुरु ग्रंथ साहिब उद्ध मंदों कायन राग श्री गुरु शब्द कमाए जिन जीते पंच विकार तिन संतन को वंदना फिर चरणन पर तार हुए सिवत कसम दी नूरिया सों पर सों चटिया तुद डिठे सचे पातशाह मन जन्म जन्म दे घटिया तुद डिठे सचे पातशाह मन जन्म जन्म दी कटी है। वाहिगुरु साहिब जी लेर माल सिर पर तरयो खुल गए कपाटा सब सिद्धा आगे खरी हेरयो बड ठाटा लेर माल सिर पर तरयो वाहिगुरु जी का खालसा वाहिगुरु जी की फतह। परम सत्कारयोग गुरु साहिब जी दे पावन पवित्र हजूरी दे अंदर सुशोभित गुरु स्वरूप गुरु खालसा सतसंगत जी हो शामा दे वक्त दे दीवान सज रहे हन सजे हुए दीवान दे अंदर रागी सिंह साहिबाना दी रसां तों कीर्तन सरवण कीता है उपरंत जो लड़ीवार इतिहास की कथा हफ्ते दो दिन होंदी है कल भी विचार हुई ते अज फिर उस थान ते जिथों प्रसंग छड़िया सी कुछ गुरमुख जिहड़े कल नहीं आए सन उन्हां दी याद लई बेनती है थोड़ी जी पिछे झात मार लईए। श्री गुरु अमरदास महाराज जी गोविंदवाल साहब गोविंदवाल गोविंदपुरी समजलन तीर विपास बनायो गुरु नानक दे वेले दीआं संगतां गुरु अंगद साहिब दे वेले दीआं संगतां बाबे तारे चार चक पूर्व पछम उत्तर दक्षण चौं दिशां तों संगतां उंड मुड़ के आ गईआं। गुरु साहिब दा प्रताप एडा वड्डा छा गया बहुत सारे लोगों ने जदों इस गल का पता लग्या कि गुरु अमरदास महाराज ने यह वचन कर दिता है कि जिनी देर तक साडा शरीर है उन्नी देर तक गोविंदवाल के अंदर किसी की मृत्यु नहीं होएगी तो लोगों ने दूर दूर तो आके उत्थे अपने मकान बनाने शुरू किए
वणज व्यापार करने वाले ने दुकाना बनाईया ते आपस विच कुछ विचारां करदे आ वी होर तां सारा कुछ है, सुंदर मकान बनाउण वास्ते लम्मियां लकड़ां नहीं हन, किवें कीता जाए ओह तों बिना मकान नहीं बन सकदे। भाई बल्लू ने यह गल सुनी, गुरु अमरदास महाराज नूं बेनती कीती, गरीब नवाज तुहाडा नां ही दीना बंधु है, दीना दे दर्द निवारण वाले हो, ते मैं आ कुछ सुनिया है तुहाडियां संगतां कुछ तंग नाल मकान बनाउणे चाहुंदी, लकड़ां नहीं मिलदियां जिहड़ियां चाहीदियां। महाराज साहब सचे पातशाह कहन लगे, कोई बात नहीं, जे ऐसी है दरबार लग्या अपने सके भतीजे सावन मल नूं। महाराज ने कोल बुलाया, कोल बुला के कहन लगे, इह जिम्मेदारी तैनूं देनी, तूं जा पहाड़ां दे विच उत्थों लकड़ां लै के आ, बेड़े बन्न के व्यासा विच रोड़ देने, ते फिर उह इत्थे संगतां निकाल लैणे। उन्हें कहा, गरीब नवाज फिर जां तां पैसे कोल होण लकड़ां तां आ सकदियां ने, कुछ नौकर रखने पैणगे, ते जां कुछ किते पैसे दाम खर्चने पैण, ते नहीं तां फिर महाराज कुछ आपदे भंडारे भरे पए है, ते कोई शक्ति मैनूं दे दिओ, रिधियां सिधियां मेरे कोल होण, मैं उह दिखा के इहनां नूं आप जी के चरणों नाल जोड़ा, उन्होंने सिख बना लवां। यह वार्ता होंदी सी सावण मल की मां नूं पता चलिया, आके उसने हाथ पैर कंबदे आ कहण लगी, महाराज मैं तो सुनिया पहाड़ च डाणा रहिंदियां कालजा कढ के खा लैणगियां मेरे पुत्र, इको मेरा पुत्र है, तुसीं क्यों इस नूं मौत दे मूंह च भेजदे। महाराज कहिंदे, तूं चिंता ना कर, जिन्नियां भी गुप्त रूह हन, भावें वध रूह हन, भावें चंगियां और माड़ियां दो तरह दियां जिहड़ियां रूहां, नेक रूह हन भावें वध रूह हन, सारियां इहदे अधीन कर दित्तियां। 33 करोड़ देवतियां दे उत्ते भी इहदा हुक्म चलूगा, तैनूं चिंता करन दी लोड़ नहीं, कुछ कु तेज पा के घर चली गई। फिर महाराज साहब ने सावन मल नूं कहा कि सावन मल आ लै साडे हत्थां दा रुमाल, इह करामात दी ऐसी पूंजी तैनूं देण लगे हां, खजाना देण लगे हां, संभल के वरते। अपनी पूजा वास्ते कुछ नहीं करना, परोपकार वास्ते भावें मरिया नूं जिउंदा कर दी, ते ज्योदियां नूं मार भी सकदे, समर्था तेरे कोल, पर ख्याल ये रखी कि किसे दे प्राण नहीं लैने, प्राण देने की लोड़ पवे तां दे सकदा, पर उपकार करना। महाराज साहब जी ने अपने हत्थां तों रुमाल दे दिता, कहा ये करामात की थैली दे दिती है तैनूं, इहनूं हुण संभाल ले। उह लै के जिस प्रकार फिर घर आएगा, परिवार नूं दसेगा इस बरकतां दे नाल किवें लकड़ां लै के आउण दी ब्योत बनदी है, वह हुण इतिहास अगे आ रहा है। कुछ पिछे इन्नी क चात मारनी जरूरी सी, आओ जिस प्रकार महाराज नूं रुमाल फड़ाउण लगे हन, ले रुमाल सिर पर धरियो, महाराज साहिब दी बख्शिश समझ के उह रुमाल नूं लै के सिर दे उत्ते रखियो, ये गुरु की बख्शिश है, सिर दे उत्ते रुमाल रखिया है, खुल गए कपाटा। बस रुमाल सिर दे उत्ते छोण दी देर सी, उस वेले कपाट खुल गए, जिवें तख्ते बंद होण खुल जाए मकान च प्रवेश कर जाईदा, ते कपाट खुल गए, सारियां रिद्धियां सिद्धियां जिहड़ियां सी उह आ हाजिर होईयां, सारियां करामातां प्राप्त हो गईयां। तां उस वेले फिर निश्चय हो गया कि जो गुरु साहिब जी कहिंदे सी रुमाल दी शक्ति ने
मेरे सिर दे नाल छोंदिया ही इन्ना कुछ करवातां दे दित्तियां, बरकता मेरे कोल आ गईयां ते फिर होर भी ज्यादा भरोसा वध गया है। सब सिद्धां आगे खरी ते सिद्धियां जिहड़ियां ने इह 18 प्रकार दियां शक्तियां, 18 दे विचों जिहड़ियां 10 किस्मां नूं उह छोटियां नूं उहनां नूं गौण कहिंदे आ, जिहड़ियां 8 हन उहनां नूं मुख कहिंदे आ, अणमा महमा गर्मा लगमा प्राप्त प्राकमा ईस्ता वसीकरण, ये मुख सिद्धियां दे नाम। ते अणुवत जिहड़ी इन्ना सूखम हो जाना, दिसण तो हट जाना, ते एडा वड्डा विस्थार कर लेना जिवें जमीन ते पैर लगने आकाश नूं सिर लगे, गर्मा बहुत भारी हो जाना, इस तरह ये सारियां जाननी। ये सारिया निधियां सिद्धियां निधियां जिहड़ियां 9 प्रकार की निधि है, 18 प्रकार की सिद्धि है, पद्मा महापद्मा मकर इत्यादि के इन्हां दे नाल, मकर कशक मकंद कुंद नील शंख खरब, ये महान कोश वाले ने यह लिखियां। ते सतपुरशां दी रसना तो ऐसा है, असन बसन भू कनक पुन दासी चौंप गुलाम रथवाहे अणवाहे जानी है जे नवनिध के नाम, ये दो तीन पद्धतियां ने इन्हां दी। बस ये समझो भी रिधि सिद्धि ते निधि तीन तरह की होंदी है, ते इस प्रकार फिर रिधि उस नूं कहिंदे है कि शेर पक्का अन्न जिहड़ा ना ਉਹ ਬਣਾ ਲਿਆ ਤੇ ਹਜ਼ਾਰਾਂ ਨੂੰ ਵਰਤ ਗਿਆ, ਮੁੱਕਿਆ ਨਹੀਂ ਅੰਨ ਦੀ ਅਤੋਟਤਾ। ਇਹ ਸਾਰੀਆਂ ਬਰਕਤਾਂ ਸਾਵਨ ਮਲ ਦੇ ਵਿੱਚ ਆ ਗਈਆਂ ਹਨ। ਫੇਰੇ ਉਹ ਵੱਡ ਠਾਠਾ, ਤੇ ਫਿਰ ਦੇਖਿਆ ਵੀ ਫਲਾ ਠਾਠਾ, ਫਲਾ ਦਾ ਨਾਂ ਹੈ, ਸ਼ਕਤੀਆਂ ਦਾ ਇਹ ਠਾਠ ਵੱਡ ਬਣ ਗਿਆ ਹੈ। ਬੰਧਨ ਕਰ ਗਮਨਿਓ ਸਦਨ, ਮਹਾਰਾਜ ਸਾਹਿਬ ਨੂੰ ਫਿਰ ਮੱਥਾ ਟੇਕਿਆ, ਗੁਰੂ ਜੀ ਨੂੰ ਆਹ ਧੰਨ ਹੋ ਤੁਸੀਂ ਇੱਕ ਛਿੰਨ ਦੇ ਵਿੱਚ ਮੈਨੂੰ ਇੰਨੀਆਂ ਵਰਕਤਾਂ ਵਾਲਾ ਬਣਾ ਦਿੱਤਾ ਹੈ ਤੇ ਹੁਣ ਮੇਰੇ ਵਾਸਤੇ ਲੱਕੜਾਂ ਲਿਆਉਣੀਆਂ ਕੋਈ ਔਖੀਆਂ ਨਹੀਂ ਹਨ। ਮਾਤਾ ਕੁਟੰਬਾ, ਤੇ ਫਿਰ ਜਿੱਥੇ ਮਾਤਾ ਸੀ ਤੇ ਉੱਥੇ ਪਹੁੰਚਿਆ ਘਰ ਦੇ ਵਿੱਚ, ਕਿਉਂਕਿ ਮਾਤਾ ਦੀ ਹਾਲਤ ਜਿਹੜੀ ਸੀ ਉਹ ਕੱਲ੍ਹ ਕਥਾ ਸੁਣੀ ਆ ਵੀ ਦਿਲ ਧੜਕੇ ਉਹਦਾ ਜਿਹੜੇ ਬਚਨ ਸੀ ਥਿੜਥਿੜਾਉਂਦੇ ਹੈ, ਅਸਤ ਵਿਅਸਤ ਬਾਣੀ ਹੋਈ ਹੈ ਤੇ ਬਹੁਤ ਘਬਰਾਈ ਹੈ, ਅੱਖਾਂ ਤੋਂ ਅੰਸੂ ਸਿੱਟਦੀ ਹੈ, ਧੀਰਜ ਕੁਛ ਪਾ ਕੇ ਚਲੀ ਗਈ, ਹੁਣ ਜਾ ਕੇ ਮਾਤਾ ਦੇ ਕੋਲ ਪਹੁੰਚਿਆ। ਤੇ ਜਿੱਥੇ ਮਾਤਾ ਹੈ ਤੇ ਨਾਂ ਲਿਖਿਆ ਕੁਟੰਬ, ਕੁਟੰਬ ਹੁੰਦਾ ਇਸਤਰੀ ਤੋਂ ਵਧਿਆ ਪਰਿਵਾਰ, ਜਾਣੀ ਪੁੱਤਰ ਧੀਆਂ, ਜਿੱਥੇ ਉੱਥੇ ਜਾ ਪਹੁੰਚਿਆ ਹੈ। ਸਭ ਕੋ ਧੀਰਜ ਕਹਿ ਗਈ, ਸਾਰਿਆਂ ਨੂੰ ਕਹਿਤਾ ਵੀ ਤੁਸੀਂ ਹੁਣ ਫਿਕਰ ਨਾ ਕਰਿਓ, ਮੈਨੂੰ ਮਹਾਰਾਜ ਨੇ ਬਹੁਤ ਬਰਕਤਾਂ ਦੇ ਦਿੱਤੀਆਂ ਹਨ, ਬਹੁਤ ਵੱਡੋ ਅਲੰਬਾ, ਇਸ ਕਰਕੇ ਮੈਨੂੰ ਬੜਾ ਆਸਰਾ ਹੋ ਗਿਆ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ। ਨਹਿ ਚਿੰਤਾ ਚਿੱਤ ਮੈਂ ਕਰਹੋ, ਤੁਸੀਂ ਨੀ ਹੁਣ ਚਿੱਤ ਚਿੰਤਾ ਨੀ ਕਰਨੀ, ਕੋਈ ਫਿਕਰ ਨੀ ਕਰਨਾ ਹੈ। ਪਦ ਊਚ ਮਿਲਿਓ ਹੈ, ਮੈਨੂੰ ਕਹਿਣ ਲੱਗਿਆ ਉੱਚੀ ਪਦਵੀ, ਮਾਤਾ ਜੀ ਤੂੰ ਐਵੇਂ ਘਬਰਾਉਂਦੇ ਸੀ, ਮੈਨੂੰ ਤਾਂ ਗੁਰੂ ਸਾਹਿਬ ਨੇ ਬਹੁਤ ਉੱਚੀ ਪਦਵੀ ਦੇ ਦਿੱਤੀ ਹੈ। ਮੁਦਤ ਕਰਿਓ ਪਰਿਵਾਰ ਕੋ, ਮੁਦਤ ਨਾਮ ਪ੍ਰਸੰਨਤਾ ਦਾ ਹੈ, ਸਾਰਾ ਪਰਿਵਾਰ ਸੁਣ ਕੇ ਫਿਰ ਪ੍ਰਸੰਨ ਹੋ ਗਿਆ, ਖੁਸ਼ ਕਰ ਦਿੱਤਾ ਪਰਿਵਾਰ ਨੂੰ। ਪੁਨ ਪੰਥ ਚੱਲਿਓ ਹੈ, ਪੰਥ ਨਾਮ ਰਸਤੇ ਦਾ, ਫਿਰ ਪਹਾੜੀ ਰਸਤਾ ਜਿਹੜਾ ਸੀ, ਤੇ ਮਹਾਰਾਜ ਕਿਹਾ ਸੀ ਵੀ ਹਰੀਪੁਰ ਵਾਲੇ ਰਾਜੇ ਦੇ ਰਾਜ ਵਿੱਚ ਲੱਕੜਾਂ ਬਹੁਤ ਵਧੀਆ ਨੇ, ਏਰੀਆ ਵਧੀਆ, ਉੱਥੇ ਚਾ, ਤੇ ਉਹ ਮਹਾਰਾਜ ਦਾ ਬਚਨ ਮੰਨ ਕੇ, ਹੁਕਮ ਮੰਨ ਕੇ ਮਹਾਰਾਜ ਸਾਹਿਬ ਦਾ ਚੱਲ ਪਿਆ ਹੈ। ਸਨੇ ਸਨੇ ਗਮਨਿਓ ਤਬ ਹੈ, ਸਨੇ ਸਨੇ ਦਾ ਮਤਲਬ ਵੀ ਹੌਲੀ ਹੌਲੀ ਸਹਿਜ ਭਾਵਨਾ, ਤੇ ਇਉਂ ਫਿਰ ਪਹੁੰਚ ਗਿਆ ਹੈ। ਮਗ ਉਲੰਘਿਓ ਸਾਰੇ, ਸਾਰਾ ਰਸਤਾ ਸੀ ਜਿਹੜਾ ਉਹ ਉਲੰਘ ਕਰਕੇ ਤੇ ਪਹੁੰਚਿਆ ਉਸ ਦੇਸ਼ ਦੇ ਵਿੱਚ, ਉਹ ਦੇਸ਼ ਦੀ ਕੋਈ ਸ਼ੋਭਾ ਕਰਨਗੇ। ਹਾਂਜੀ, ਗਇਓ ਹਰੀਪੁਰ ਕੀ ਨਿਕਟ, ਹਰੀਪੁਰ ਦੇ ਰਾਜ ਦੇ ਨਿਕਟ ਨੇੜੇ ਚਲਾ ਗਿਆ ਹੈ। ਕਿਰ ਰੁਚਿਰ ਨਿਹਾਰੇ, ਜਾ ਕੇ ਦੇਖਿਆ ਵੀ ਬਹੁਤ ਸੁੰਦਰ ਪਹਾੜ ਹਨ, ਗਿਰ ਨਾਮ ਪਹਾੜ ਦਾ, ਰੁਚਿਰ ਸੁੰਦਰ ਦਾ ਨਾਮ, ਬਹੁਤ ਸੁੰਦਰ ਪਹਾੜ ਹਨ। ਸੁੰਦਰ ਬਨ ਉਪ ਬਨ ਜਹਾਂ, ਜਿੱਥੇ
पहाड़ तो सुंदर है ही, जिथे जिहड़ा जंगल है वह भी बड़ा सुंदर है। वन जंगल नूं कहिंदे ने, उपवन कहिंदे ने बागां नूं। बाग बड़े सोहणे, पहाड़ां दे विच बड़े फलदार बूटे, फुलदार बूटे बड़े हैं, वह बड़े सुंदर है। सुंदरता जिहड़ी है असल दे विच तां सुंदरता दा मालक वाहिगुरू ही है, ते उस वह अत सवालियो है। उहदे विचों इस तरह है सतगुरु महाराज साहिब जी दे इशारे दे अनुसार कि सुंदरता जो है, जो विद्वानां ने विचार कीती है भी इह परमेशर दी दात है। जिवें समुंदर दे कोल पाणी ओ पाणी है, परमात्मा आप सुंदर है, सारी उह सुंदरता उहदे विचों थोड़ी थोड़ी सुंदरता, जिवें गरीब बंदे नूं थोड़ा जिहा कोई खाण पीण वास्ते पदार्थ, किसी नूं वस्त्र दे दिता, किसी नूं पदार्थ दे दिते, वो सुंदरता की दात थोड़ी थोड़ी दिती है परमात्मा ने, पर जीव लै के वो फिर हंकार कर। परमात्मा की दात किसी नूं शकल दे विच दे दिती, वो शीशे के मूहरे खड़ा ही देखी जाता भी मेरे वर्गा सोहना कोई नहीं है। दात तां वाहिगुरू दी है, ते कईयां दी चाल बड़ी सुंदर है, वह सुंदर वाहिगुरु की दात है भाई है। कईयां दी आवाज बड़ी सुंदर है, दात है वाहिगुरु की। ते किते किते धरती दे उत्ते भी इस सुंदरता की देवी ने अपना चमत्कार दिखाया, कहिंदे जगह बड़ी सुंदर, बहुत सोहणी है जगह। किते किते विरशां दे उत्ते, किते किते पशुआं पंछियां दे विच सुंदरता सारी जगह ही रब ने बंडी है। ते इस करके फिर ये जिहड़ी पहाड़ां दे विच सुंदरता है, हुण भाई साहिब ने इत्थों अपनी कलम दा एक रुख बदलिया है, उस सिद्धांत की दिशा नूं पकड़ीए तां भाई साहिब जी की जिहड़ी कविता है ये नौ रसा विच है। भाई साहब नूं जिहड़ा भाई संतोख सिंह जी नूं यह रुतबा मिलिया है कि कविया दे कवि चूड़ामण, यह कोई आम सधारण बंदे नूं तां मिल नहीं जांदा, पर जिहड़े पुरस्कार हुण मिलदे ने इहदे तां सिफारशां द्वारा भी मिल जांदे। वह समां सी जदों पूरा परख के इहदे विच तीन टैस्ट पास करने पैंदे सी, जिस कवि दे कोल इतनी विद्वता होवे भी रूप दीप पिंगल दी अनुसारता होवे, उस दी अखरां दी जड़ती निजम दे अनुसार कविता होवे, व्याकरण दे अनुसार उहदे अर्थ बणदे होण, इक तां इह है सी। ते दूसरा उहदी छंदाबंदी जिहड़ी है उहदे विच नौ रस भरपूर होण। जे उहदी रचना दे विच एक भी रस गैब होया मिलेगा तां फिर कवियां दे विच चूड़ामण दा खिताब नहीं जित सकेगा। ते भाई संतोख सिंह साहब दी जिहड़ी काव्य रचना सी इहदा जदों टैस्ट होया, नौ दे नौ रस परिपूर्ण मिले, उन्हां दी रचना व्याकरण दे अनुसार मिली, उन्हां दी रचना रूप दी पिंगल दे अनुसार छंदाबंदी मिली, जिहड़े छंद दा पूरे वेरवा दित्ता है उहदियां उन्नियां ही मात्रा पूरियां, कले कले छंद दे निजम किहड़ा छंद किन्नियां मात्रा दा है, दोहरा 24 मात्रा दा हुंदा है। तो इस प्रकार फिर भाई साहब जी नूं जिहड़ा ये खिताब मिलिया है, हुण अपनी कलम दा चमत्कार दिखाउंदे होए नौ रसां दे विच हुण सिंगार रस, जिहनूं इह नहीं पता भी इत्थे गल सिंगार रस दी है, हुण लो जी इत्थे तुसीं इह दसो भी भाई साहब गुरु साहब दा इतिहास लिखदे लिखदे आ की करन लग गए हुण, पहलां जंगलां नूं सुंदर कही जांदे ने फिर औरतां नूं सुंदर कहणगे, उह भाई सिंगार रस है। उहदी रचना का एक बड़मुला गुण है
ਤੇ ਉਹ ਹੁਣ ਇੱਥੋਂ ਕੁਛ ਥੋੜਾ ਜਿਹਾ ਸ਼ਿੰਗਾਰ ਰਸ ਦਾ ਵਾਤਾਵਰਣ ਬਣਾਉਣ ਲੱਗੇ ਨੇ। ਹਾਂਜੀ ਬੋਲੋ। ਹਰਿਆਵਲ ਹੋਏ ਉੱਥੇ ਬੜੀ ਹਰਿਆਵਲ ਹੈ, ਹਰਿਤ ਪੱਤਰ ਫਲ ਫੁੱਲ ਗਨ, ਬੜੇ ਹਰੇ ਪੱਤੇ ਨਾ ਫਲ ਤੇ ਫੁੱਲਾਂ ਦੇ ਨਾਲ ਸਾਰੇ ਵਨ ਉਪਵਨ ਬਾਗ ਤੇ ਜੰਗਲ ਲੱਦੇ ਪਏ, ਬਹੁਤ ਸੁੰਦਰ ਫਲ ਹਨ। ਸਾਵਨ ਮਲ ਜੋਏ, ਸਾਵਨ ਮਲ ਨੇ ਉਹ ਦੇਖੇ ਜਾ ਕਰਕੇ ਕਿ ਬੜਾ ਸੁੰਦਰ ਜਗ੍ਹਾ ਹੈ। ਬਿਮਲ ਨੀਰ ਗਨ ਵਿਆਪਕਾ, ਤੇ ਹੁਣ ਇਹ ਵੀ ਨੀਰ ਪਾਣੀ ਜਿਹੜਾ ਹੈ ਉਹ ਬਹੁਤ ਸ਼ੁੱਧ ਹੈ, ਪਹਾੜਾਂ ਦਾ ਅੱਜ ਵੀ ਸ਼ੁੱਧ ਹੈ ਉੱਥੇ ਪਾਣੀ, ਤੇ ਕੁਝ ਬੌਲੀਆਂ ਵੀ ਦੇਖੀਆਂ ਤੇ ਇਸ ਪ੍ਰਕਾਰ ਦਾ ਫਿਰ। ਹਾਂਜੀ ਉੱਥੇ ਗਨ ਸਮੂਹ ਜਿਹੜੇ ਵਿਹੰਗਮ ਪੰਛੀ, ਪੰਛੀ ਬੜੇ ਆਨੰਦ ਮਾਣਦੇ, ਤੇ ਪਹਾੜਾਂ ਦੀਆਂ ਸਬਜ਼ੀਆਂ ਮੰਨੀਆਂ ਹੋਈਆਂ ਸੀ ਜਿਹੜੀਆਂ ਨੈਚੁਰਲੀ ਤੌਰ ਤੇ ਸੀ, ਉਹਦੇ ਵਿੱਚ ਕੋਈ ਵੀ ਖਾਦ ਆਦ ਨਹੀਂ ਸੀ ਆ ਪਾਇਆ ਜਾਂਦਾ ਦੂਸਰਾ, ਤੇ ਹੁਣ ਤਾਂ ਹੌਲੀ ਹੌਲੀ ਪੰਜਾਬ ਵਾਲਿਆਂ ਦੀ ਰੀਸ ਉੱਥੇ ਵੀ ਗੜਬੜ ਹੋ ਗਈ, ਤੇ ਪਾਣੀ ਅੱਜ ਵੀ ਜੋ ਪਹਾੜ ਦੇ ਚਸ਼ਮਿਆਂ ਦਾ ਹੈ ਉਸ ਵਰਗਾ ਪਾਣੀ ਜਿਹੜਾ ਹੈ ਉਹ ਕਿਤੇ ਮਿਲਦਾ ਨਹੀਂ ਹੁਣ ਪੰਜਾਬ ਦੇ ਵਿੱਚ, ਬਹੁਤ ਨਿਰਮਲ ਜਲ ਹੈ। ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਾਲਸੀ ਦੇ ਰਿਸ਼ੀ ਨੂੰ ਦਰਸ਼ਨ ਦਿੱਤੇ ਸੀ, ਤੜਫਦੇ ਨੂੰ ਮਰਦੇ ਨੂੰ ਬਚਾਇਆ, ਦਰਸ਼ਨਾਂ ਦੀ ਸਿੱਖ ਸੀ ਜਿਸ ਨੂੰ, ਉੱਥੇ ਜਾ ਕੇ ਘੋੜਾ ਬੰਨਿਆ ਤੇ ਗੁਰੂ ਸਾਹਿਬ ਜੀ ਦੇ ਪ੍ਰਤਾਪ ਦੇ ਨਾਲ ਉੱਥੇ ਇੱਕ ਪਾਣੀ ਦਾ ਚਸ਼ਮਾ ਪਿਆ, ਦਾਸ ਨੇ ਦਰਸ਼ਨ ਕੀਤੇ ਉਸ ਚਸ਼ਮੇ ਦੇ। ਉਹ ਨਿਰੰਤਰ ਅੱਜ ਵੀ 24 ਘੰਟੇ ਅੱਠੇ ਪਹਿਰ ਚਸ਼ਮਾ ਚੱਲ ਰਿਹਾ, ਕਿੱਥੋਂ ਪਾਣੀ ਆ ਰਿਹਾ ਸਮਝ ਨਹੀਂ ਆ ਰਿਹਾ, ਔਰ ਬਹੁਤ ਹੀ ਸੁੰਦਰ ਪਾਣੀ ਹੈ। ਨਾਨਕ ਚੀਰੇ ਜਾ ਕੇ ਦੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਦੇ, ਸੋਮਾ ਸਰ ਗੁਰਦੁਆਰੇ ਦੇਖੋ ਗੁਰੂ ਗੋਬਿੰਦ ਸਿੰਘ ਸਾਹਿਬ, ਇਹ ਕਿੰਨੇ ਥਾਂ ਤੇ ਹੀ ਗੁਰੂ ਸਾਹਿਬ ਦੇ ਚਰਨ ਛੋਹ, ਔਰ ਉਹਨਾਂ ਦਾ ਜਲ ਬੜਾ ਪਵਿੱਤਰ ਹੈ। ਇੱਥੇ ਜਿੰਨੇ ਵੀ ਪਾਣੀ ਹੈ, ਪਾਣੀ ਦੇ ਜਿੰਨੇ ਵੀ ਚਸ਼ਮੇ ਚੱਲ ਰਹੇ ਨੇ ਬੜੇ ਸ਼ੁੱਧ ਹਨ। ਨਰ ਅਵਕੀਰਨ ਜਹਿ ਕਹਾ, ਅਵਕੀਰਨ ਹੁੰਦਾ ਫੈਲਾਅ, ਫੈਲੇ ਹੋਏ ਨੇ ਜਿੱਥੇ ਕਿੱਥੇ ਦੇਖੋ, ਤੇ ਉਹ ਪਹਾੜੀ ਲੋਕ ਬੜੇ ਕੰਮਾਂ ਦੇ ਫਰਤੀਲੇ ਨੇ, ਕੰਮ ਕਰ ਰਹੇ ਹਨ। ਧਰ ਦੇਖ ਸੁਰੰਗਾ, ਧਰਤੀ ਬੜੀ ਜਿਹੜੀ ਹੈ ਉਹ ਰੰਗਾ ਰੰਗ ਦੇਖੇ, ਸਹਿਤ ਰੰਗਾਂ ਦੇ ਧਰਤੀ ਸੋਭ ਕਰੇ, ਜਲ ਵਰਸੈ, ਉਹ ਇਸ ਪ੍ਰਕਾਰ ਫਿਰ ਉੱਥੇ ਪਹਾੜਾਂ ਚ ਮੀਂਹ ਜ਼ਿਆਦਾ ਪੈਂਦੇ ਆ, ਹਰਿਆਵਲ ਬੇਅੰਤ ਹੈ। ਸੁੰਦਰ ਸਰਬੰਗਨ ਦੇਖੈ, ਸਾਰਿਆਂ ਅੰਗਾਂ ਦੇ ਵਿੱਚ ਉੱਥੇ ਦੀ ਔਰਤ ਬੜੀ ਸੁੰਦਰ ਵੇਖੀ। ਤਰਨੀ ਗਨ ਹੇਰੀ, ਤਰਨੀ ਨਾਮ ਔਰਤ ਦੇ ਵੇਖਣਾ ਕੀਤੀ ਹੈ। ਆਖ ਕਮਲ ਕੀ ਪਾਖਰੀ, ਜਿਹਨਾਂ ਦੀਆਂ ਅੱਖਾਂ ਕਮਲ ਦੀਆਂ ਪੰਖੜੀਆਂ ਵਰਗੀਆਂ ਹਨ। ਚੱਲ ਚਾਲ ਕਨੇਰੀ, ਚੰਚਲਤਾ ਦੇ ਨਾਲ ਚੱਲਣ ਵਾਲੀ ਚਾਲ ਹੈ ਬਹੁਤ। ਬਿਦ ਬਦਨੀ ਸੁਖ ਸੋਧਰਾ, ਚੰਦਰਮਾ ਵਰਗ ਜਿਸ ਦਾ ਮੁੱਖ ਹੈ। ਅੱਗੇ ਬੋਲਿਓ। ਸੁੱਠ ਸ਼ਿਆਮ ਸੁਕੇਸੀ, ਤੇ ਜਿਹੜੇ ਕੇਸ ਨੇ, ਕੋਈ ਵੀ ਔਰਤ ਕੇਸ ਨਹੀਂ ਕੱਟਦੀ ਤੇ ਸੁੰਦਰ ਬੜੇ ਨੇ, ਤੇ ਲੰਮੇ ਲੰਮੇ ਵਾਲ ਹਨ। ਮਹਾਰਾਜ ਸਾਹਿਬ ਨੇ ਲੰਮੇ ਵਾਲਾਂ ਦੀ ਸ਼ੋਭਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਚ, ਤੇ ਵਾਲ ਜਿਹੜੇ ਲੰਮੇ ਨੇ ਇਹ ਕੁਦਰਤ ਦੀ ਐਸੀ ਦਾਤ ਹੈ, ਸੁੰਦਰਤਾ ਹੈ ਇਹਦੇ ਵਿੱਚ, ਤੋ ਇਸ ਕਰਕੇ ਹੈ ਲੰਬੜੇ ਵਾਲਾ ਸ਼ਬਦ ਇਹ ਵਰਤਿਆ ਮਹਾਰਾਜ ਨੇ। ਇਸ ਪ੍ਰਕਾਰ ਕਿਹਾ ਵੀ ਕੇਸ ਬੜੇ ਸੁੰਦਰ ਤੇ ਕਾਲੇ ਰੰਗ ਦੇ ਕੇਸ ਹਨ। ਇਹ ਅੱਗੇ ਦੱਸਦੇ ਹਨ ਜੀ, ਗਜ ਗਮਨੀ ਸਰ ਕੋਕਲਾ, ਤੇ ਉਹਦੇ ਵਿੱਚ ਗਜ ਗਮਨੀ ਕਹਿੰਦੇ ਹਾਥੀ ਦੀ ਚਾਲ ਦੀ ਤਰ੍ਹਾਂ ਸੁੰਦਰਤਾ ਦੇ ਨਾਲ ਦਿੱਤਾ, ਤੇ ਕੰਠ ਬੜਾ ਕੋਇਲ ਵਰਗਾ ਹੈ, ਕੱਟ ਕੇਹਰ ਜੈਸੀ, ਲੱਗ ਕੇ ਸ਼ੇਰ ਵਰਗਾ ਹੈ, ਕੰਠ ਕਪੋਤੀ ਸੁੰਦਰੀ, ਕੰਠ ਕਬੂਤਰੀ ਵਰਗਾ ਹੈ, ਸਮ ਓਟ ਪ੍ਰਵਾਲਾ, ਇਸ ਕਰਕੇ ਜਿਹੜੇ ਬੁੱਲ ਹਨ ਉਹ ਲਾਲ ਨਾ। ਅੱਜ ਕੱਲ੍ਹ ਤਾਂ ਬੀਬੀਆਂ ਦੂਸਰਾ ਰੰਗ ਜਿਹਾ ਲਾ ਕੇ ਲਾਲ ਕਰਦੀਆਂ ਨਾ, ਉਹ ਇੱਕ ਨਕਲੀ ਜੀ ਗੱਲ ਹੈ, ਉਹਦੇ ਨਾਲ ਤਾਂ ਜਿਹੜੀ ਲਿਪਸਟਿਕ ਕਹਿੰਦੇ ਹੋ ਉਹਦੇ 'ਚ ਕੈਮੀਕਲ ਇਹੋ ਜਿਹੇ ਖਤਰਨਾਕ ਪੈਂਦੇ ਹੈ, ਸਿੱਧੀ ਉਹ ਜ਼ਹਿਰ ਬੀਬੀਆਂ ਮੂੰਹ ਨੂੰ ਲਾਉਂਦੀਆਂ, ਜ਼ਹਿਰ ਹੈ ਨਿਰੀ, ਔਰ ਉਸ ਦਾ ਸਿਹਤ ਵਿਗਿਆਨ ਦੇ ਤੌਰ 'ਤੇ ਦੇਖੀਏ ਤਾਂ ਬਹੁਤ ਵੱਡਾ ਨੁਕਸਾਨ ਹੈ, ਨਹੀਂ ਲਾਉਣਾ ਚਾਹੀਦਾ। ਕੁਝ ਲੇਸਦਾਰ ਪਦਾਰਥ ਮਰੇ ਹੋਏ ਡੰਗਰਾਂ ਦੀਆਂ ਹੱਡੀਆਂ ਦੇ ਵਿੱਚੋਂ ਮਿਲਦਾ ਜਿਹੜਾ ਇਹਦੇ ਵਿੱਚ ਪਾਇਆ ਜਾਂਦਾ,
तो इस करके कारण की है कि बुल लाल देसन ये मतलब तुम तंदुरुस्त शरीर की निशानी भी है तो सुंदरता का भी एक गहना है बुल लाल हुण खाना पीना कुछ है नहीं, खाने पीने यह जे हो गए जिस करके बुल लाल कितों होते रंग दे नाल ही करकुर लेंदियां बीबियां इस करके है। पर इन्हां दे कुदरती तौर पर बुल जड़े सन वो लाल सन, तंदुरुस्ती दी निशानी दिस रही है। जोगन के धीरज हरै जोगियां दे भी धीरज हर लैण भाव इस तरह की सुंदरता देख के अनिस्तर हो जान। ऐसी गन बाला बाल नाम स्त्री जा इस तरह दिया पहाड़ दिया औरतां सन। आन देश अवनी ये विखै भाई साहब कहते होर देशां दी किसे धरती दे विच वी तिस देश समाना इस देश दे समान सुंदरता किते नहीं पाई गई। अबला कितूं होत नै, अबला कितूं होत नै, ये कहते इस तरह कितों होर थां ते इस तरह दिया औरतां नहीं हन। अस रुचिर महाना ऐसा इहनूं कहिंदे ने शिंगार रस। इत्थे तक शिंगार रस की कहानी कही है। राजधानी ते नृपत की उत्थे हुण दसणा दा इह है वी उत्थे राजे दी राजधानी सी, उत्थे दे लोक इह जे सुंदर सी, प्रजा उह जे बाग सुंदर सी, बगीचे सुंदर सी, उत्थे पानी दियां कूलां चलदियां सी, उत्थे फलांदार फलदार वृक्ष इह अलंकार बन के दसणा इन्ना ही सी वी उत्थे राजे दी राजधानी सी, इह जी धरती दा राजा सी। नर गण धनवाना उत्थे हुण पुरशां वल आए भाई साहब कहिंदे बड़े धनी पुरश कहिंदे सन, कोई कंगाल पुरश नहीं। पिख सुंदरता अधिक ही इह सुंदर इस्त्रियां और पुरशां विच वेख के बहुत विस्माद होया सावन वल। पुन निकट पयाना नेड़े जाना कीता है, रोदन को बड़ शब्द होया पर देख के आश्चर्य हो गए। जिथे इन्निया सुख सहूलतां ते जिथे इन्नी सुंदरता है ते रोण दी कैसी आवाज आ रही है, ये लोग रो क्यों रहे। सावन वल जी आश्चर्य हो गए कि रोण दी आवाज कित्थों आ रही है, कौन रो रहा है, क्यों रो रहा है। दो तीन सवाल कटे सामने आ जाते जे किसी की रोण की कना आवाज पे ना भी कौन रो रहा है, देखिए तो सही क्यों रो रहा है, दुख की है, क्यों रोंद। ते ये फिर भाई साहब के मन में आई भी ऐसा क्यों हो रहा है, रो क्यों रहे हैं। सुन श्रोण मझारा कन्ना दे विच रोण दी आवाज सुनी है, लोग सैकड़े मिल रहे और ये देखे आ भी सैकड़े लोग कट्ठे हुए पे, एक रोंदा होवे दो रोंदे ने ये तो सारा जिवें मुल्क ही रो रहा है। कर हा हा कारा हाय ओए हाय दी आवाज आ रही है, रोई जा रहे पिट रहे, ਇਹ ਦੇਖ ਕੇ ਹੈਰਾਨ ਹੋ ਗਏ ਭਾਈ ਸਾਹਿਬ ਜੀ। ਬੁੱਝਿਓ ਇੱਕ ਨਰ ਕਿਆ ਉਹਨੇ ਇੱਕ ਪੁਰਸ਼ ਨੂੰ ਪੁੱਛਿਆ ਕਹਿੰਦੇ ਭਾਈ ਇੰਨਾ ਸੁੰਦਰ ਮੁਲਕ ਇਹ ਭਾਣਾ ਕੀ ਵਰਤ ਗਏ, ਇੱਥੇ ਰੋਣ ਦੀ ਆਵਾਜ਼ ਕਿਉਂ ਆ ਰਹੀ। ਕਿਸੇ ਇੱਕ ਪੁਰਸ਼ ਨੂੰ ਪੁੱਛਿਆ ਪਹਾੜੀ ਨੂੰ ਭਇਓ ਕਿਉਂ ਰੋਦਨ ਠਾਨੈ, ਇਹ ਰੋ ਕਿਉਂ ਰਹੇ, ਕਿਸ ਕਾਰਨ ਰੋ ਰਹੇ ਹਨ। ਨਗਰ ਦੁਖੀ ਸਗਰੋ ਹੈ, ਇਹ ਲੱਗਦਾ ਹੈ ਤਾਂ ਸਾਰੇ ਲੋਕ ਹੀ ਦੁਖੀ ਨੇ, ਮੈਂ ਤਾਂ ਸਮਝਿਆ ਸੀ ਬਹੁਤ ਸੁਖੀ ਹੋਣ। ਨਾਨਕ ਦੁਖੀਆ ਸਭ ਸੰਸਾਰ, ਰੋਣਾ ਦੁੱਖ ਵਿੱਚ ਹੁੰਦਾ ਹੈ, ਹੱਸਣਾ ਖੁਸ਼ੀ ਵਿੱਚ ਹੁੰਦਾ ਹੈ। ਇਹ ਦੋ ਘਟਨਾ ਰੋਣ ਤੇ ਹੱਸਣ ਦੀਆਂ, ਇਹਨਾਂ ਦੇ ਪਿੱਛੇ ਕਾਰਨ। ਕਹਿਣ ਲੱਗਾ ਮੈਂ ਤਾਂ ਸੁਖੀ ਸਮਝਦਾ ਸੀ, ਇਹ ਇੰਨਾ ਕਿਉਂ ਰੋ ਰਹੇ ਹਨ। ਔਰ ਸ਼ੋਕ ਮਹਾਨ ਹੈ, ਇਹ ਬੜਾ ਮਹਾਨ ਸ਼ੋਕ ਗਮ ਕਿਉਂ ਹੋ ਰਿਹਾ ਹੈ। ਕੋ ਐਸੋ ਬੜ ਵਿਘਨ ਪਾ, ਭਾਈ ਕੀ ਹੋ ਗਿਆ, ਕੋਈ ਬਹੁਤ ਵੱਡਾ ਵਿਘਨ ਹੋ ਗਿਆ, ਇਹ ਮੈਂ ਜਾਣਨਾ ਚਾਹੁੰਦਾ ਹਾਂ। ਵਿਆਕੁਲ ਨਰ ਨਾਰੀ, ਇਹ ਸਾਰੇ ਇਸਤਰੀ ਪੁਰਸ਼ ਇੰਨੀ ਵਿਆਕੁਲ ਘਬਰਾਹਟ ਦੇ ਵਿੱਚ ਤੇ ਬੇਚੈਨ ਕਿਉਂ ਹਨ। ਦਿਖੀਅਤ ਹਰਖਤ ਕੋ ਨਹੀਂ, ਕਹਿੰਦਾ ਹੈਰਾਨੀ ਦੀ ਗੱਲ ਹੈ ਕੋਈ ਵੀ ਬੰਦਾ ਖੁਸ਼ ਨਹੀਂ ਦਿਸ ਰਿਹਾ। ਸਭ ਹੈ ਇੱਕ ਸਾਰੀ, ਸਭ ਇੱਕ ਸਾਰ ਗਮਗੀਨ ਦਿਸ ਰਹੇ ਹਨ। ਨਰ ਨੈ ਭੰਨਿਓ ਬਿਰਤਾਂਤ ਤਬ, ਉਸੇ ਪੁਰਸ਼ ਨੇ ਦੱਸਿਆ ਕਹਿੰਦੇ ਉਹ ਭਾਈ ਪਰਦੇਸੀ ਆ, ਮੈਂ ਦੱਸਦਾ ਕੀ ਹੋਇਆ। ਜੋ ਨਗਰ ਨਰੇਸ਼ਾ, ਜਿਹੜਾ ਬਾਦਸ਼ਾਹ ਹੈ ਨਾ ਸਾਡੇ ਇਸ ਨਗਰ ਦਾ, ਏਕ ਪੁੱਤਰ ਤਿਸ ਕੋ ਹੋਤੋ, ਉਹਦਾ ਇੱਕ ਪੁੱਤਰ ਸੀ, ਇਕਲੌਤਾ ਬੇਟਾ ਸੀ।
ਕਹਿੰਦੇ ਭਾਣਾ ਇਹਾ ਜਿਹਾ ਵਰਤ ਗਿਆ ਹੈ ਤਨ ਚਾਰ ਵਿਸ਼ੇਸ਼ਾ ਬਹੁਤ ਸੁੰਦਰ ਸੀ ਸ਼ਹਿਜਾਦਾ ਬਾਦਸ਼ਾਹ ਦਾ ਬਹੁਤ ਸੁੰਦਰ ਵੀ ਸੀ ਤੇ ਬੜਾ ਹੋਣਹਾਰ ਸੀ ਤੇ ਉਹ ਜਿਹੜਾ ਬਾਦਸ਼ਾਹ ਆਉਣ ਵਾਲਾ ਸਾਡਾ ਬਾਦਸ਼ਾਹ ਸੀ ਪ੍ਰਜਾ ਦਾ ਪੁੱਤਰ ਅਧਿਕਾਰੀ ਸੀ ਯੁਵਰਾਜ ਸੀ ਉਹ ਬਾਦਸ਼ਾਹ ਦਾ ਤੇ ਐਸਾ ਜੋ ਬੱਚਾ ਹੈ ਸੀ ਤਰਨ ਹੋਣ ਲੱਗਿਓ ਹਤੋ ਅਜੇ ਜਵਾਨ ਹੀ ਹੋਣ ਲੱਗਿਆ ਸੀ ਅਜੇ ਚੜ੍ਹਦੀ ਜਵਾਨੀ ਸੀ ਉਹਦੇ ਸਰੀਰ ਤੇ ਦੇਖ ਜੀਵਤ ਰਾਜਾ ਉਹਨੂੰ ਦੇਖ ਕੇ ਰਾਜਾ ਆਪਣੇ ਪੁੱਤਰ ਨੂੰ ਜਿਉਂਦਾ ਸੀ ਤੇ ਇਸ ਪ੍ਰਕਾਰ ਬੜਾ ਖੁਸ਼ ਸੀ ਮੇਰਾ ਪੁੱਤਰ ਜਵਾਨ ਹੋ ਰਿਹਾ ਹੈ ਪਟਰਾਨੀ ਕੋ ਪਰੰਪਰਾ ਤੇ ਪਟਰਾਨੀ ਨੂੰ ਤਾਂ ਬਾਲਾ ਹੀ ਪਿਆਰਾ ਸੀ ਪੁੱਤਰ ਆਪਣਾ ਮ੍ਰਿਤ ਭਇਓ ਸੋ ਆਜਾ ਕਹਿਣ ਲੱਗੇ ਵੀ ਅੱਜ ਹੀ ਉਹ ਬਾਦਸ਼ਾਹ ਦਾ ਸਹਿਜਾਦਾ ਮਰ ਗਿਆ ਇਸ ਕਰਕੇ ਅੱਜ ਸਾਰੇ ਝੰਡੇ ਜਿਹੜੇ ਨੇ ਉਹ ਨੀਵੇਂ ਕਰ ਦਿੱਤੇ ਗਏ ਨੇ ਅੱਜ ਸਾਡੀ ਨਗਰੀ ਦੇ ਕਿਸੇ ਨੇ ਰੋਟੀ ਨੀ ਪਈ ਚੁੱਲ੍ਹਾ ਨੀ ਅੱਜ ਬਲਿਆ ਹੈ ਸਾਰੀ ਪ੍ਰਜਾ ਗਮਗੀਨ ਹੋ ਗਈ ਹੈ ਜਾਂ ਤੇ ਸਭ ਵਿਆਕਲ ਭਏ ਇਸ ਕਰਕੇ ਸਾਰੇ ਵਿਆਕਲ ਹੋ ਗਏ ਹਨ ਰਿਪ ਪੱਗ ਉਤਾਰੀ ਤੇ ਬਾਦਸ਼ਾਹ ਨੇ ਆਪਣੀ ਪੱਗ ਉਤਾਰ ਦਿੱਤੀ ਹੈ ਪੁਰਾਣੇ ਸਮੇਂ ਦਾ ਕੁਛ ਇਸ ਤਰ੍ਹਾਂ ਦਾ ਰਿਵਾਜ ਸੀ ਤੇ ਜਿਹਦੇ ਘਰ ਦੇ ਵਿੱਚ ਕੋਈ ਮ੍ਰਿਤੂ ਹੋ ਜਾਵੇ ਸਿਰ ਤੇ ਪੱਗ ਲਾ ਦਿੰਦਾ ਸੀ ਨੰਗਾ ਸਿਰ ਬਹੁਤ ਬਦ ਕਿਸਮਤ ਇਹ ਹੈ ਸੀ ਵੀ ਬਦ ਸਕਣੀ ਹੈ ਨੰਗਾ ਸਿਰ ਕੋਈ ਮੂਹਰੇ ਮਿਲ ਜਾਂਦਾ ਸੀ ਉਹ ਬਹੁਤ ਮਾੜਾ ਸਮਝਦੇ ਸੀ ਉਹ ਮ੍ਰਿਤਕ ਦੇ ਸੁਨੇਹੇ ਦੀ ਤਰ੍ਹਾਂ ਜਿਹੜਾ ਸੀ ਨੰਗਾ ਸਿਰ ਉਹਨੂੰ ਮੰਨਿਆ ਜਾਏ ਚਾਹੇ ਬੀਬੀ ਦਾ ਹੋਵੇ ਚਾਹੇ ਭਾਈ ਦਾ ਹੋਵੇ ਰਾਜੇ ਨੇ ਪੱਗ ਉਤਾਰ ਕੇ ਵੀ ਮੇਰੇ ਕੋਲ ਤਾਂ ਪੱਲੇ ਕੱਖ ਨਹੀਂ ਰਿਹਾ ਹੈ ਪੀਟਤ ਸਿਰ ਸੁਧ ਨਾ ਰਹੀ ਰਾਜਾ ਸਿਰ ਪਿੱਟਦਾ ਪਿੱਟਦਾ ਕਹਿੰਦੇ ਬੇਹੋਸ਼ ਹੋ ਗਿਆ ਹੈ ਮੂਰਛਨਾ ਧਾਰੀ ਮੂਰਛਤ ਹੋਇਆ ਪਿਆ ਰਾਜਾ ਉਹਨੂੰ ਸੁਧ ਵੀ ਕੋਈ ਨੀ ਇਸ ਵੇਲੇ ਤੇ ਮੈਂ ਰਾਣੀ ਆਤਰ ਵੱਡੀ ਰਾਣੀ ਵੀ ਉਸੇ ਤਰ੍ਹਾਂ ਦੁਖੀ ਹੋ ਰਹੀ ਹੈ ਪਾਰ ਦੇ ਕਲੇਸ਼ੂ ਹਿਰਦੇ ਵਿੱਚ ਬੜਾ ਕਲੇਸ਼ ਹੋ ਰਿਹਾ ਹੈ ਪ੍ਰਜਾ ਕੁਤੋ ਹਰ ਖੈਰ ਦੇ ਤੇ ਫਿਰ ਦੱਸੋ ਵੀ ਪ੍ਰਜਾ ਕਿਵੇਂ ਸੁਖੀ ਰਹਿ ਸਕਦੀ ਹੈ ਪਰਦੇਸੀਆ ਵੀ ਇਸ ਕਰਕੇ ਸਤਪੁਰਸ਼ਾ ਸਾਰੇ ਦੁਖੀ ਹੋ ਗਈ ਹੈ ਪ੍ਰਜਾ ਦੁੱਖ ਲਹਿਓ ਸ਼ੇਸ਼ੂ ਤੇ ਸਾਰਾ ਦੁੱਖ ਇਸ ਪ੍ਰਕਾਰ ਮਿਲ ਰਿਹਾ ਹੈ ਦੇਸ਼ ਨੂੰ ਨਿਰਪ ਸੁਖ ਤੇ ਪ੍ਰਜਾ ਸੁਖੀ ਜੇ ਰਾਜਾ ਸੁਖੀ ਹੈ ਪ੍ਰਜਾ ਸੁਖੀ ਹੈ ਦੁੱਖ ਤੇ ਦੁੱਖ ਮੈਂ ਚਿਤਵਤੋ ਇਸ ਕਰਕੇ ਹੁਣ ਜੇ ਦੁੱਖ ਹੈ ਰਾਜੇ ਨੂੰ ਤਾਂ ਸਾਨੂੰ ਵੀ ਦੁੱਖ ਹੈ ਰਾਜਾ ਪ੍ਰਜਾ ਦਾ ਤੇ ਸੰਤਾਨ ਤੇ ਮਾਂ ਪਿਓ ਵਰਗਾ ਰਿਸ਼ਤਾ ਹੁੰਦਾ ਸੀ ਇਸ ਤਰ੍ਹਾਂ ਦੀ ਪ੍ਰਜਾ ਹੁੰਦੀ ਇਸ ਤਰ੍ਹਾਂ ਦੇ ਰਾਜੇ ਹੁੰਦੇ ਸੀ ਉਹ ਵੀ ਆਪਣੀ ਪੁੱਤਰ ਧੀਆਂ ਸਮਝ ਆਈ ਸਭ ਤੋ ਇਸ ਕਰਕੇ ਸਾਰੇ ਦੁਖੀ ਹਾਂ ਇਹ ਵਿਆਕਲ ਨਰ ਹੋਏ ਰਹੇ ਇਸ ਕਰਕੇ ਵਿਆਕਲ ਹੋ ਰਹੇ ਨੇ ਇਹ ਪ੍ਰਦੇਸ਼ੀਆ ਰਵ ਰੁਦਨ ਉਠਾਵੇ ਤੇ ਇਸ ਕਰਕੇ ਰੋਣ ਦਾ ਜਿਹੜਾ ਸ਼ਬਦ ਉਠਾ ਰਹੇ ਹਨ ਸੁਣ ਕੇ ਚਿਤ ਮੈਂ ਚਿਤਵਤੋ ਸਾਵਣ ਮਲ ਨੇ ਸੋਚਿਆ ਉਸ ਵੇਲੇ ਕਹਿਣ ਲੱਗਾ ਇਹੋ ਅਜਮਤ ਥਾਈ ਇਹ ਆ ਟਿਕਾਣਾ ਅਜਮਤ ਦਿਖਾਉਣ ਦਾ ਇਕੱਲੇ ਇਕੱਲੇ ਨੂੰ ਕਿਹਨੂੰ ਅਜਮਤ ਦਿਖਾਉਣੀ ਆ ਜੇ ਅਜਮਤ ਇੱਥੇ ਦਿਖਾ ਦਈਏ ਤੇ ਰਾਜੇ ਸਿੱਖ ਬਣ ਜੂ ਲੱਕੜਾਂ ਦੀ ਤਾਂ ਕੀ ਇੱਥੇ ਤਾਂ ਕੋਈ ਘਾਟਾ ਨੀ ਰਹਿਣਾ ਫਿਰ ਇਹ ਸੋਚ ਲਿਆ ਹੈ ਨਿਰਪਸੁੱਤ ਏਕ ਜਵਾਇਓ ਜੇ ਮੈਂ ਰਾਜੇ ਦੇ ਲੜਕੇ ਨੂੰ ਜਿਉਂਦਾ ਕਰ ਦਿਆਂ ਸਭ ਲਾਗੈ ਪਾਈ ਸਾਰੇ ਚਰਨੇ ਲੱਗਣਗੇ ਗੁਰੂ ਕੇ ਸੇਵਕ ਹੋਵੇ ਭਾਵ ਧਰ ਸਾਰੇ ਸੇਵਕ ਬਣ ਜਾਣਗੇ ਗੁਰੂ ਕੇ ਸਿੱਖ ਹੋ ਜਾਣਗੇ ਸਭ ਸੇਵਕ ਮਾਵੇ ਸਾਰੇ ਫਿਰ ਸੇਵਾ ਕਰਨਗੇ ਇਹ ਨਿਸ਼ਚਾ ਕਰ ਲਿਆ ਇਸੇ ਨੀਕੀ ਅਪਰ ਵਿਧ ਇਸ ਤੋਂ ਨੀਕੀ ਨਾਮ ਹੈ ਸੁੰਦਰ ਦਾ ਇਸ ਤੋਂ ਫਿਰ ਸੁੰਦਰ ਹੋਰ ਕੋਈ ਬਾਤ ਨਹੀਂ ਹੈ ਕੋ ਹੱਥ ਨਾ ਆਵੇ ਇਹ ਸਮਾਂ ਨਹੀਂ ਫਿਰ ਹੱਥ ਆਊਗਾ ਮੈਂ ਇਸ ਸਮੇਂ ਤੋਂ ਲਾਭ ਉਠਾਵਾਂ ਔਰ ਪ੍ਰਸੰਨ ਹੋਏ ਕਰ ਗਏ ਤੇ ਹਿਰਦੇ ਦੇ ਵਿੱਚ ਪ੍ਰਸੰਨ ਹੋ ਗਿਆ ਵੀ ਇਹ ਮੌਕਾ ਹੈ ਰਿਪ ਦੁਆਰ ਅਗਾਰੀ ਬਾਦਸ਼ਾਹ ਦੇ ਰਾਜ ਮਹਿਲਾਂ ਦੇ ਦੁਆਰ ਦੇ ਚਲਿਆ ਗਿਆ ਸਿੰਘ ਦੁਆਰ ਖਲੋਤਾ ਜਾਏ ਜਿਵੇਂ ਭਾਈ ਗੁਰਦਾਸ ਨੇ ਲਿਖਿਆ ਸੁਦਾਮੇ ਦੀ ਬਾਤ ਉੱਥੇ ਜਾ ਪਹੁੰਚਿਆ ਕੁੰਜਨ ਸਮ ਰਾਣੀ ਜਾ ਜਿੱਥੇ ਜਿਵੇਂ ਕੁੰਜਾਂ ਕਰਲਾਉਂਦੀਆਂ ਹੁੰਦੀਆਂ ਨਾ ਰਾਣੀ ਆਏ ਮਰੇ ਪੁੱਤਰ ਨੂੰ ਰੋ ਰਹੀ ਹੈ ਕੇਸੋ ਖਾਰਤ ਸੀਸ ਕੇ ਤੇ ਕੇਸ ਪੁੱਟ ਪੁੱਟ ਕੇ ਰੋ ਰਹੀ ਹੈ ਰਾਣੀ ਨਾ ਬਸਨ ਸੰਭਾਰੈ ਨਾ ਬਸਤਰ ਸੰਭਾਲ ਰਹੀ ਹੈ ਆਪਣਾ ਐਸਾ ਗਮਗੀਨ ਹੈ ਕਰ ਤਲ ਸੋ ਪੀਟਤ ਬਦਨ ਕਰ ਹੱਥਾਂ ਦੇ ਨਾਲ ਬਦਨ ਮੂੰਹ ਤੇ ਤੇ ਇਹ ਤਿੰਨ ਥਾਂ ਤੇ ਹੱਥ ਮਾਰ ਕੇ ਇੱਕ ਤਾਂ ਇਹ ਦੇਖੋ ਵੀ ਸਾਡੇ ਮੁਲਕ ਦੇ ਉਹ ਤਾਂ ਬਰਿਹਾਰ ਜਾਈਏ ਭਾਈ ਜਣੀ ਪਿੱਟਣ ਦੀ ਵੀ ਮਰਿਆਦਾ ਬਣਾਈ ਹੋਈ ਸੀ ਇਹ ਦੇਖ ਲਓ ਤੁਸੀਂ ਕੈਸਾ ਅਸੂਲ ਨੂੰ ਸਾਡੇ ਹਿੰਦੁਸਤਾਨ ਦੇ ਇਹਦੀ ਮਰਿਆਦਾ ਸੀ ਮਰਿਆਦਾ ਤੋਂ ਬਿਨਾਂ ਨਹੀਂ ਸੀ ਕੋਈ ਪਿੱਟ ਸਕਦਾ ਕਿਵੇਂ ਪਿੱਟਣਾ ਤੇ ਹੱਥੜੇ ਮਾਰਨੇ ਆ ਉਹਨੂੰ ਤੇ ਦਸਤੜੇ ਕਰਨਗੇ ਚਲੋ ਹੱਥਾਂ ਦੇ ਦਸ ਹੱਥਾਂ ਨੂੰ ਵੀ ਕਹਿੰਦੇ ਆ
असल दे विच इह दे पिछे कारण सी इह जिहड़ा ऐस ढंग दे नाल पिटदे सी जदों संसर बाहू ने जमदग्र ऋषि नूं मार दित्ता ते परशुराम दी मां सी जिहड़ी रेणुका ਉਹ ਜਦੋਂ ਇਹ ਜੰਗਲ ਨੂੰ ਜਾਣ ਲੱਗਿਆ ਪੁੱਤਰ ਦਾ ਮੋਹ ਕਰਦੀ ਪੁੱਤਰ ਜਾ ਨਾ ਕਹਿੰਦਾ ਮਾਂ ਜਾਊਂ ਤਾਂ ਸਹੀ ਤਪੱਸਿਆ ਕਰਨ ਪਰ ਮੈਂ ਇੱਕ ਵਚਨ ਦੇਣਾ ਜਦੋਂ ਵੀ ਤੂੰ ਯਾਦ ਕਰੇਂਗੀ ਮੈਂ ਹਾਜ਼ਰ ਹੋ ਜਾਊਂ ਪਰ ਇੱਕ ਗੱਲ ਯਾਦ ਰੱਖੀ ਮੇਰੀ ਤਪੱਸਿਆ 'ਚ ਵਿਘਨ ਨਾ ਪਾਈ ਐਵੇਂ ਮੋਹ ਦੇ ਸਿਵਾ ਕੇ ਕੋਈ ਖਾਸ ਗੱਲ ਹੋਵੇ ਮੈਨੂੰ ਯਾਦ ਕਰ ਲਏ ਉਹਨੇ ਫਿਰ ਜਦੋਂ ਜਮਦਗਰ ਦਾ ਸਿਰ ਵੱਢ ਦਿੱਤਾ ਸੰਸਰ ਵੱਲ ਸਕਾ ਸਾਢੂ ਹੋਈ ਸੀ ਇਹਦਾ ਅਤੇ ਰੇਣਕਾ ਫਿਰ ਉਹਨੇ ਉੱਚੀ ਦੇਖ ਕੇ ਚੀਕ ਮਾਰ ਕੇ ਪਰਸ਼ੁਰਾਮ ਨੂੰ ਬੁਲਾਇਆ ਉਹ ਚੀਕ ਮਾਂ ਦੀ ਉੱਥੇ ਸੁਣੀ ਉਸੇ ਵੇਲੇ ਦੌੜਿਆ ਆ ਕੇ ਜਦੋਂ ਰੇਣਕਾ ਨੇ ਦੇਖਿਆ ਵੀ ਪੁੱਤ ਆ ਗਿਆ ਉਸ ਵੇਲੇ ਆਪਣੇ ਪਤੀ ਦੀ ਲਾਸ਼ 'ਤੇ ਉਹਨੇ ਸਾਧ ਸਿੰਘ ਜੀ ਪਹਿਲਾਂ ਤਾਂ ਮੱਥੇ 'ਚ ਹੱਥ ਮਾਰੇ ਇਸ ਤਰ੍ਹਾਂ ਦੋਨੇ ਵੀ ਮੇਰੀ ਕਿਸਮਤ ਫੁੱਟ ਗਈ ਫਿਰ ਉਹਨੇ ਛਾਤੀ 'ਤੇ ਹੱਥ ਮਾਰੇ ਫਿਰ ਉਹਨੇ ਪੱਟਾਂ 'ਤੇ ਹੱਥ ਮਾਰੇ ਅਤੇ ਪਰਸ਼ੁਰਾਮ ਖੜਾ ਮਾਂ ਦੀ ਪਿੱਟਣੀ ਨੂੰ ਦੇਖਦਾ ਰਿਹਾ ਉਹਨੇ 7 ਵਾਰੀ ਇਹ ਹਰਕਤ ਕੀਤੀ ਮੱਥਾ ਛਾਤੀ 'ਤੇ ਗੋਡਿਆਂ 'ਤੇ ਉਪਰੇ ਪੱਟਾਂ 'ਤੇ ਹੱਥ ਮਾਰੇ ਤਾਂ ਜਿਸ ਵੇਲੇ 7 ਤੀਆ 21 ਜਦੋਂ ਉਹ 7 ਵਾਰੀ ਕਿਹਾ ਕਹਿੰਦਾ ਮਾਂ ਹੁਣ ਚੋਂ ਇੱਥੇ ਬੰਦ ਹੋ ਜਾ ਮੈਂ ਗਿਣ ਲਏ ਤੇਰੇ 1-1 ਦਸਤੜ ਦਾ ਜਿਹੜਾ ਨਾ ਮੈਂ ਮੁੱਲ ਲਊਂਗਾ ਛਤਰੀਆਂ ਤੋਂ 21 ਵਾਰ ਛਤਰੀ ਫਿਰ ਮਾਰ ਕੇ ਨਿਖਤਰੀਏ ਛਤਰੀਆਂ ਤੋਂ ਹੀਣ ਧਰਤੀ ਕਰ ਦਿੱਤੀ ਸੀ ਇਹ ਉਦੋਂ ਦਾ ਚੱਲਿਆ ਹੋਇਆ ਰਿਵਾਜ਼ ਬੜਾ ਲੰਮਾ ਸਮਾਂ ਚੱਲਿਆ ਵੀ 3 ਥਾਂ 'ਤੇ ਹੱਥ ਮਾਰ ਕੇ ਹਾਇਓ ਸਾਰਿਆਂ ਨੇ ਪਿੱਛੇ ਬੋਲਣਾ ਚਾਹੇ ਅਨਪੜ੍ਹ ਬੀਬੇ ਇੱਕੋ ਸੁਰ 'ਚ ਬੋਲਦੀਆਂ ਅਤੇ ਕੀਰਤਨ 'ਚ ਬੋਲਣ ਚਾਹੇ ਨਾ ਬੋਲਣ ਵਾਹਿਗੁਰੂ ਸਾਹਿਬ ਬੋਲਣ ਚਾਹੇ ਨਾ ਬੋਲਣ ਉਹਦੇ ਜੇ ਇੱਕ ਸੁਰ ਦੇ ਵਿੱਚ ਮਕਾਨ ਦਿੰਦੀਆਂ ਸੀ ਉਹ ਹੁਣ ਇਸ ਤਰ੍ਹਾਂ ਦੀ ਇਹ ਜਿਹੜੀ ਆ ਇਹ ਰਾਣੀ ਦੀ ਹਰਕਤ ਦੇਖੇ ਅਤ ਫਿਰ ਲਾਪ ਸੰਕਟ ਲਹੇ ਉਹ ਬਹੁਤ ਦੁੱਖ ਦੇ ਵਿੱਚ ਇਹ ਦੇਖਿਆ ਸਾਰਾ ਦੇਸ਼ ਲੋਚਨ ਜਲ ਗੇਰੇ ਅੱਖਾਂ ਤੋਂ ਪਾਣੀ ਸਿੱਟ ਰਹੇ ਨੇ ਜਹ ਕਹਿ ਹਾਹਾਕਾਰ ਪਾ ਜਿੱਥੇ ਕਿੱਥੇ ਦੇਖੋ ਹਾਹਾਕਾਰ ਮਚਿਆ ਹੋਇਆ ਹੈ ਉੱਚੀ ਧੁਨ ਟੇਰੇ ਉੱਚੀ ਧੁਨ ਦੇ ਵਿੱਚ ਆਵਾਜ਼ ਆ ਰਹੀ ਹੈ ਨਿਰਪਤ ਮਹਾ ਵਿਆਕੁਲ ਪਰਿਓ ਤੇ ਬਾਦਸ਼ਾਹ ਤਾਂ ਹੁਣ ਬਿਲਕੁਲ ਵਿਆਕੁਲ ਹੋ ਕੇ ਬੇਹੋਸ਼ੀ ਪਿਆ ਹੈ ਮੰਤਰੀ ਵੀ ਖਾਵੇ ਤੇ ਮੰਤਰੀ ਵੀ ਭਾਈ ਰੋ ਰਹੇ ਨੇ ਉਹ ਵੀ ਬਿਲਕ ਰਹੇ ਉਹ ਵੀ ਬੇਚੈਨ ਹਨ ਆਪਸ ਮੈਂ ਕੋ ਧੀਰ ਦੇ ਹੁਣ ਇੱਕ ਦੂਜੇ ਨੂੰ ਧੀਰਜ ਵੀ ਦੇਣ ਵਾਲਾ ਨਹੀਂ ਕੋਈ ਸਾਰੇ ਰੋ ਰਹੇ ਨੇ ਇੱਕ ਸਮ ਦੁੱਖ ਪਾਵੇ ਸਭ ਨੂੰ ਇੱਕ ਸਾਰ ਦੁੱਖ ਹੈ ਅਵਨੀ ਤਾਲ ਮੈਂ ਲਿਟਤ ਕੋ ਕੋਈ ਧਰਤੀ ਤੇ ਲਿਟੀ ਜਾਂਦਾ ਦੁੱਖ ਦੇ ਵਿੱਚ ਸਿਮਰੈ ਗੁਣ ਕੀਤੇ ਕਈ ਰਾਜੇ ਦੇ ਪੁੱਤਰ ਦੇ ਗੁਣ ਯਾਦ ਕਰਦੇ ਨੇ ਸੂਰਤ ਸੁੰਦਰ ਰਾਜ ਸੁੱਤ ਦੇ ਰਾਜ ਪੁੱਤਰ ਦੀ ਸ਼ਕਲ ਬੜੀ ਸੋਹਣੀ ਸੀ ਯੁਵਰਾਜ ਸੀ ਸਾਡਾ ਆਉਣ ਵਾਲਾ ਬਾਦਸ਼ਾਹ ਸੀ ਸਭ ਕੋ ਸੁਖ ਦਿੱਤੇ ਸਾਰਿਆਂ ਨੂੰ ਸੁਖ ਦਿੰਦੇ ਸੀ ਰਾਜਾ ਰਾਣੀ ਪ੍ਰਜਾ ਕੋ ਰਾਜਾ ਰਾਣੀ ਪ੍ਰਜਾ ਨੂੰ ਧੀਆਂ ਪੁੱਤਰ ਸਮਝਦੀ ਸੀ ਸਚਵਨ ਸਮੁਦਾਇਆ ਸਾਰੇ ਸਚਵਨ ਮੰਤਰੀਆਂ ਦਾ ਮੰਤਰੀ ਆਦ ਸਭ ਹਿਨ ਕੋ ਇੱਕ ਆਸਰਾ ਸਾਰਿਆਂ ਨੂੰ ਇੱਕ ਪੁੱਤਰ ਦਾ ਹੀ ਆਸਰਾ ਸੀ ਸੋ ਪ੍ਰਭ ਨਹਿ ਪਾਇਆ ਉਹ ਪ੍ਰਭੂ ਨੂੰ ਚੰਗਾ ਨਹੀਂ ਲੱਗਿਆ ਹੈ ਅਤ ਕਲੇਸ਼ ਜੋ ਤਹੀਰ ਕਰ ਅਤ ਅਤਿਅੰਤ ਕਲੇਸ਼ ਦੇ ਵਿੱਚ ਦੇਖ ਕੇ ਸਾਰੇ ਲੋਕਾਂ ਨੂੰ ਔਰ ਦਇਆ ਪਾਈ ਫਿਰ ਸਾਵਣ ਵਾਲ ਜੀ ਨੂੰ ਦਇਆ ਆ ਗਈ ਕਿਉਂਕਿ ਗੁਰੂ ਕੀ ਅੰਸ ਬੰਸ ਹੈ ਅਰ ਫਿਰ ਗੁਰੂ ਕਾ ਸਿੱਖ ਹੈ ਦਇਆ ਆ ਗਈ ਉਸ ਵੇਲੇ ਤਰਸ ਆ ਗਿਆ ਅਰ ਸਵਾਰਥ ਹਿਤ ਆਪਣੇ ਭਾਈ ਸਾਹਿਬ ਕਹਿੰਦੇ ਨਾਲ ਇਹ ਵੀ ਗੱਲ ਵੀ ਸਵਾਰਥ ਵੀ ਹੈਗਾ ਵੀ ਲੱਕੜੀਆਂ ਲੈ ਕੇ ਜਾਣੀਆਂ ਵੀ ਆਹ ਮੌਕਾ ਬੜਾ ਵਧੀਆ ਹੈ ਨਿਰਪਟੇ ਤੇ ਇੱਕ ਸਚਵ ਕੋ ਤੇ ਫਿਰ ਇਹਨੇ ਆਪਣਾ ਇੱਕ ਬੰਦਾ ਭੇਜਿਆ ਕਹਿੰਦੇ ਵੀ ਉਹ ਜਾ ਕੇ ਇੱਕ ਮੰਤਰੀ ਨੂੰ ਬੁਲਾ ਕੇ ਲਿਆ ਮੇਰੇ ਕੋਲ ਹੋਏ ਇਕਾਂਤ ਤਿਸ ਕੋ ਕਹੇ ਉਹ ਉਹਨੂੰ ਇੱਕ ਪਾਸੇ ਕਰਕੇ ਕਹਿੰਦਾ ਵੀ ਇੱਕ ਪਾਸੇ ਹੋ ਕੇ ਗੱਲ ਸੁਣ ਲੈ ਮੇਰੀ ਬੜੀ ਜ਼ਰੂਰੀ ਗੱਲ ਕਰਨੀ ਆ ਤੇਰੇ ਨਾਲ ਵੱਡ ਕਹਿਰ ਗੁਜ਼ਾਰਾ ਪਹਿਲਾਂ ਹੁਣ ਘੁੰਮ ਕੇ ਤਾਂ ਉੱਥੇ ਕਹਿੰਦੇ ਵੀ ਬੜਾ ਕਹਿਰ ਹੋ ਗਿਆ ਹੁਣ ਤਾਂ ਵੀ ਦੇਖੋ ਰਾਜੇ ਦਾ ਇਕੱਲਾ ਇਕੱਲਾ ਪੁੱਤਰ ਸੀ ਇਸੇ ਕਰਕੇ ਸਾਧ ਸੰਗਤ ਜੀ ਵਿਦਵਾਨਾਂ ਨੇ ਕਈ ਤਰ੍ਹਾਂ ਦੀਆਂ ਵਿਚਾਰਾਂ ਇਹ ਮਿਲਦੀਆਂ ਹਨ ਵਜ਼ੀਰ ਨੇ ਕਿਹਾ ਕਹਿੰਦਾ ਇਕਨਾਂ ਦੇ ਕਰ ਧੀ ਧੀਆਂ ਕਰ ਦੋਤਰੇ ਇਕਨਾਂ ਦੇ ਕਰ ਪੁੱਤ ਪੁੱਤਾਂ ਕਰ ਪੋਤਰੇ ਕਹਿੰਦੇ ਇਕਨਾਂ ਦੇ ਕਰ ਇੱਕ ਉਹ ਵੀ ਜਾਏ ਮਰ ਵਜ਼ੀਦਾ ਕੌਣ ਕਹੇ ਸਾਹਿਬ ਨੇ ਆਉਣਾ ਇੰਜ ਕਰ ਤੋ ਇਸ ਕਰਕੇ ਹੈ ਕਹਿਣ ਲੱਗੇ ਵੀ ਬੜਾ ਕਹਿਰ ਹੋਇਆ ਹੈ ਤੋ ਗੁਰਨ ਕੀ ਕਿਰਪਾ ਤੇ ਪਰ ਇੱਕ ਗੱਲ ਹੈ ਮੰਤਰੀ ਮੈਂ ਗੁਰੂ ਕਾ ਸਿੱਖ ਹਾਂ ਇਹ ਜੇ ਮੇਰੇ ਤੇ ਵਿਸ਼ਵਾਸ ਕਰਦਾ ਮੈਂ ਗੁਰੂ ਦੀ ਕਿਰਪਾ ਨਾਲ ਮੇਰੇ ਗੁਰੂ ਦੀ ਕਿਰਪਾ ਗੁਰੂ ਅਮਰਦਾਸ ਦੀ ਮੇਰੇ ਤੇ ਹੈ ਮੈਂ ਇਸੇ ਜਵਾਬ ਮੈਂ ਵਜੋਦਾ ਕਰ ਸਕਦਾ
ਇਹ ਕਹਿ ਦਿੱਤਾ ਸਿੱਖ ਹੋਏ ਮਰੇ ਸਕਲ। ਪਰ ਇੱਕ ਗੱਲ ਹੈ ਵੀ ਜੇ ਸਾਰੀ ਪ੍ਰਜਾ ਦੇ ਸਮੇਤ ਰਾਜਾ ਰਾਜਪੁੱਤਰ ਮਰਿਆ ਹੋਇਆ ਵੀ ਸਿੱਖ ਬਣੇ, ਜਿਹਦਾ ਪੁੱਤਰ ਹੈ ਉਹ ਵੀ ਸਿੱਖ ਬਣੇ, ਜੇ ਸਾਰੇ ਤੁਸੀਂ ਸਿੱਖ ਬਣ ਜਾਓ ਸਿੱਖੀ ਵਿਦਤਾਵਾ ਤੇ ਫਿਰ ਸਾਰੇ ਸਿੱਖੀ ਜਿਹੜੀ ਆ ਪ੍ਰਗਟ ਹੋ ਜਾਵੇ। ਪ੍ਰਥਮੇ ਰਾਜਾ ਸਿੱਖ ਬਣੇ, ਸਭ ਤੋਂ ਪਹਿਲਾਂ ਰਾਜਾ ਸਿੱਖ ਬਣੇ, ਉਸ ਤੋਂ ਬਾਅਦ ਉਹ ਸਚਵ ਰੋ ਸੈਨਾ ਸਾਰੀ ਜਿਹੜੇ ਮੰਤਰੀ ਨੂੰ ਉਹ ਸਿੱਖ ਬਣ, ਫਿਰ ਸਾਰੀ ਸੈਨਾ ਸਿੱਖ ਬਣੇ। ਬਹੁਰ ਪ੍ਰਜਾ ਪਾਹੁਲ ਪਿਵੈ, ਫਿਰ ਸਾਰੀ ਪ੍ਰਜਾ ਗੁਰੂ ਕੀ ਪਾਹੁਲ ਲਵੇ। ਕਹੋ ਨਿਰਪ ਸੋ ਬੈਨਾ, ਜਾ ਵਿਸ਼ਨੂੰ ਜਾ ਕੇ ਕਹਿ ਦੇ ਵੀ ਜੇ ਉਹਨੂੰ ਇਹ ਸੌਦਾ ਜਿਹੜਾ ਮੇਜ ਹੈ ਤਾਂ ਫਿਰ ਕੋਈ ਬਾਤ ਨੀ, ਮੈਂ ਪੁੱਤਰ ਜਿਉਂਦਾ ਕਰ ਦੇਣਾ ਰਾਜੇ ਦਾ। ਸੁਣਤ ਸਚਵ ਹਰਖਤ ਅਦਕ, ਉਹ ਤਾਂ ਰੋਣ ਤੋਂ ਬੰਦ ਹੋ ਗਿਆ, ਅੱਖਾਂ ਚ ਹੰਝੂ ਸੀ, ਉਹ ਸੁੱਕ ਗਏ। ਕਹਿੰਦਾ ਵੀ ਆਹ ਤਾਂ ਗੱਲੇ ਬਹੁਤ ਵਧੀਆ। ਉਹ ਜਾ ਕੇ ਖੁਸ਼ੀ ਖੁਸ਼ੀ ਰਾਜੇ ਦੇ ਕੋਲ ਪਹੁੰਚਿਆ, ਕਹੀ ਬਾਤ ਸਮਝਾਏ ਸਭ। ਕਹਿੰਦੇ ਰਾਜਨ ਰੋਣਾ ਬੰਦ ਕਰਕੇ ਗੱਲ ਸੁਣ ਲੈ, ਇੱਕ ਬੜੀ ਜ਼ਰੂਰੀ ਗੱਲ ਹੈ, ਬਹੁਤ ਕੀਮਤੀ ਗੱਲ ਮੈਂ ਤੈਨੂੰ ਕਹਿਣ ਲੱਗਾ। ਇੱਕ ਸੰਤ ਵਿਸਾਲਾ, ਕਹਿੰਦੇ ਵੀ ਇੱਕ ਸੰਤ ਆ ਗਿਆ ਆਪਣੀ ਨਗਰੀ, ਗੁਰੂ ਨਾਨਕ ਦੇ ਘਰ ਦਾ ਸੰਤ ਪਹੁੰਚ ਗਿਆ ਹੈ। ਸ੍ਰੀ ਨਾਨਕ ਪੰਥ ਕੋ, ਉਹ ਗੁਰੂ ਨਾਨਕ ਦੇ ਪੰਥ ਦਾ ਕਹਿੰਦਾ ਹੈ ਆਪਣੇ ਆਪ ਨੂੰ, ਇਹ ਸੰਤ ਗੁਰੂ ਨਾਨਕ ਦੇ ਘਰ ਦਾ ਹੈ। ਭਾਈ ਕਾਨ ਸਿੰਘ ਨੇ ਸੰਤ ਦੀ ਪਰਿਭਾਸ਼ਾ ਲਿਖਿਆ ਵੀ ਗੁਰੂ ਨਾਨਕ ਦੇ ਸਿੱਖ ਦੀ ਸੰਗਿਆ ਸੰਤ ਹੈ। ਸੰਤ ਕਹਿ ਦੋ ਗੁਰੂ ਨਾਨਕ ਦਾ ਸਿੱਖ ਕਿਹਾ ਗਿਆ, ਸਿੱਖ ਕਹਿ ਦੋ ਗੁਰੂ ਨਾਨਕ ਦਾ ਸੰਤ ਕਿਹਾ ਗਿਆ। ਹਾਂਜੀ, ਬੋਲ ਤੇ ਮੈਂ ਬਾਣੀ, ਇਉਂ ਕਿਹਾ ਉਸਨੇ, ਮੈਨੂੰ ਬਚਨ ਕਿਹਾ ਹੈ, ਮਤ ਮੇਰੇ ਮੈਂ ਨਿਰਪਤ ਹੋਏ। ਇਹ ਰਾਜਨ ਮੇਰੇ ਮਨ ਦੇ, ਹਾਂ ਇਹ ਗੱਲ ਕਹਿਤੇ ਵੀ ਜੇ ਕਿਤੇ ਮੇਰੇ ਮਤੇ ਅਨੁਸਾਰ ਰਾਜਾ ਹੋ ਜਾਵੇ, ਜੋ ਜੇ ਲੇਵ ਹੈ ਮਾਨੀ, ਜੇ ਮੇਰਾ ਵਚਨ ਮੰਨ ਲਵੇ ਰਾਜਾ, ਤਾਂ ਮੈਂ ਨਿਰਪ ਸੁਤ ਪ੍ਰਾਣ ਜੁਤ, ਤੇ ਮੈਂ ਬਾਦਸ਼ਾਹ ਦੇ ਪੁੱਤਰ ਦੇ ਪ੍ਰਾਣ ਜਿਹੜੇ ਵਾਪਸ ਲਿਆ ਦਿਆਂਗਾ। ਤਤਕਾਲ ਜਿਵਾਵਾਂ, ਤਤਕਾਲ ਤੁਰੰਤ ਹੁਣੇ ਹੀ ਤੁਹਾਡੇ ਸਾਹਮਣੇ ਜਿਉਂਦਾ ਕਰ ਦਿਆਂਗਾ। ਪਿੱਛੇ ਮਮ ਸਿੱਖ ਹੋਏ, ਤੇ ਪਿੱਛੋਂ ਪਰ ਇਹ ਹੈ ਇਹ ਮੇਰੇ ਗੁਰੂ ਦੀ ਸਿੱਖੀ ਧਾਰਨ ਕਰਨ, ਸਭ ਸਿੱਖੀ ਪ੍ਰਗਟਾਵੈ, ਸਾਰੇ ਸਿੱਖੀ ਪ੍ਰਗਟ ਹੋਵੇ ਜਾਵੇ। ਸੁਣ ਮੈਂ ਪਾਲ ਕਾਨ ਮੈਂ, ਤੇ ਜਦੋਂ ਕੰਨਾਂ ਦੇ ਵਿੱਚ ਬਾਦਸ਼ਾਹ ਨੇ ਸੁਣੇ, ਕਿਉਂਕਿ ਭਾਈ ਸਾਹਿਬ ਕਹਿੰਦੇ ਵੀ ਜਿਉਂਦਾ ਪਹਿਲਾਂ ਕਰੋ ਸਿੱਖ ਬਾਅਦ ਚ ਬਣੋ, ਮੈਂ ਆਪਣਾ ਵਚਨ ਪੂਰਾ ਕਰੋ, ਤੁਸੀਂ ਆਪਣਾ ਵਚਨ ਪੂਰਾ ਕਰਦੇ ਹੋ। ਜਨ ਅੰਮ੍ਰਿਤ ਡਾਰਾ, ਇਹ ਤਾਂ ਇਹੋ ਗਿਆ ਜਿਵੇਂ ਮਰੇ ਦੇ ਮੂੰਹ ਚ ਅੰਮ੍ਰਿਤ ਪੈ ਗਿਆ ਹੁੰਦਾ, ਰਾਜੇ ਨੂੰ ਐਂ ਲੱਗਿਆ ਵੀ ਪੁੱਤਰ ਜਿਉਂਦਾ ਹੋ ਜਾਵੇ, ਜੋ ਮਰਜ਼ੀ ਕਰਨਾ ਪਵੇ, ਇਹ ਤਾਂ ਸੌਦਾ ਬਹੁਤ ਹੀ ਸਸਤਾ ਹੈ। ਤੋ ਇਸ ਕਰਕੇ ਫਿਰ ਰਾਜਾ ਖੁਸ਼ ਹੋਇਆ, ਕਹੇ ਉਹ ਸਰਬ ਹੀ ਸਿੱਖ ਹੋਵੇ, ਕਹਿਣ ਲੱਗਾ ਮੈਂ ਵਚਨ ਕਰਦਾ ਸਾਰੇ ਸਿੱਖ ਹੋਵਾਂਗੇ, ਸਾਰੀ ਪ੍ਰਜਾ ਸਿੱਖ ਹੋ ਜਾਏਗੀ। ਗੁਰਦੇਵ ਹਮਾਰਾ, ਗੁਰਦੇਵ ਗੁਰੂ ਅਮਰਦਾਸ ਹੋ ਜਾਏਗਾ ਸਾਡਾ। ਕੁਵਰ ਜਵਾਬੋ ਆਨ ਕਰ, ਜੇ ਮੇਰੇ ਕੁਵਰ ਨੂੰ ਜਿਉਂਦਾ ਕਰ ਦੇਵੇ ਆ ਕਰਕੇ ਸੰਤ, ਆਇਸ ਜਿਮ ਭਾਖੇ, ਜਿਵੇਂ ਉਹਨੇ ਆਗਿਆ ਕੀਤੀ ਹੈ ਮੈਂ ਮੰਨਾਂਗਾ। ਹਮ ਤਿਸ ਕੇ ਅਨੁਸਾਰ ਨਿਤ, ਅਸੀਂ ਉਹਦੇ ਅਨੁਸਾਰ ਰਹਾਂਗੇ ਨਿਤ ਹਮੇਸ਼ਾ। ਸੇਵਾ ਅਵਲਾਖੇ, ਸੇਵਾ ਦੀ ਇੱਛਾ ਰੱਖਦੇ ਹਾਂ ਹਿਰਦੇ ਚ। ਆਨੋ ਬਿਲਨ ਬਹੀਨ ਤੇ, ਮੰਤਰੀ ਹੁਣ ਦੇਰ ਨਾ ਲਾ, ਫਿਰ ਕਹਿੰਦਾ ਜਲਦੀ ਦੇ ਕੇ ਲੈ ਕੇ ਆ। ਪ੍ਰਾਨਨ ਕੋ ਦਾਤਾ, ਇਹ ਤਾਂ ਪ੍ਰਾਣਾਂ ਦਾ ਦਾਤਾ ਆ ਗਿਆ, ਮੇਰੇ ਪੁੱਤਰ ਦੇ ਪ੍ਰਾਣਾਂ ਦਾ ਦਾਤਾ। ਨਾਹੇ ਤਾਂ ਸਭ ਹੀ ਹਮ ਮਰਹਿ, ਨਹੀਂ ਤਾਂ ਫਿਰ ਅਸੀਂ ਵੀ ਮਰ ਜਾਵਾਂਗੇ। ਮੈਂ ਮਨ ਬਣਾ ਲਿਆ ਬਾਦਸ਼ਾਹ ਕਹਿੰਦਾ, ਨਾ ਮੇਰੀ ਪਟਰਾਣੀ ਜਿਉਂਦੀ ਰਹੇਗੀ, ਨਾ ਮੈਂ ਜਿਉਂਦਾ ਰਹਾਂਗਾ। ਸੰਗ ਆਪਣੇ ਤਾਤਾ, ਮੈਂ ਅਸੀਂ ਆਪਣੇ ਪੁੱਤਰ ਦੇ ਨਾਲ ਹੀ ਮਰ ਜਾਵਾਂਗੇ। ਦੌੜ ਸਚਵ ਸੰਗ ਲੈ ਗਏਓ, ਤੇ ਉਹ ਫਿਰ ਦੌੜ ਕੇ ਗਿਆ ਜਲਦੀ ਦੇਖ ਕੇ, ਕਹਿੰਦਾ ਸੰਤ ਜੀ ਆ ਜਾਓ, ਬਾਦਸ਼ਾਹ ਨੇ ਵਚਨ ਮੰਨ ਲਿਆ ਹੈ। ਰਿਪ ਸਾਥ ਮਿਲਾਇਓ, ਜਾ ਕੇ ਬਾਦਸ਼ਾਹ ਨੂੰ ਮਿਲਾ ਦਿੱਤਾ। ਕਰੀ ਚਰਨ ਪਰ ਵੰਦਨਾ, ਬਾਦਸ਼ਾਹ ਨੇ ਭਾਈ ਸਾਵਣ ਮੱਲ ਦੇ ਪੈਰਾਂ ਤੇ ਮੱਥਾ ਟੇਕਿਆ, ਆ ਕਰਕੇ ਸਨਮਾਨ ਬਿਠਾਇਓ, ਸਨਮਾਨ ਦਾ ਉੱਚੇ ਥਾਂ ਤੇ ਬਿਠਾਇਆ। ਪ੍ਰਾਣ ਸਹਿਤ ਸੁਤ ਕੋ ਕਰੋ, ਮਹਾਰਾਜ ਮੇਰੇ ਪੁੱਤਰ ਨੂੰ ਪ੍ਰਾਣ ਬਖਸ਼ ਦਿਓ। ਹੱਥ ਜੋੜ ਕੇ ਕਿਹਾ, ਹਮ ਸਭ ਅਨੁਸਾਰੇ, ਅਸੀਂ ਤੁਹਾਡੇ ਅਨੁਸਾਰ ਗੁਰੂ ਕੇ ਸਿੱਖ ਬਣਾਂਗੇ। ਨਿਸ ਬਾਸੁਰ ਸੇਵਾ ਲੱਗ ਹੈ, ਰਾਤ ਦਿਨ ਸੇਵਾ ਕਰਾਂਗੇ ਜੋ ਕਹੋਗੇ। ਹਮ ਦਾਸ ਤੁਮਾਰੇ, ਅਸੀਂ ਅੱਜ ਤੋਂ ਤੁਹਾਡੇ ਦਾਸ ਰਹੇ, ਤੂੰ ਗੁਰੂ ਕਾ ਦਾਸ ਸੀ ਤਾਂ ਤੇਰੇ ਵੀ ਦਾਸ ਹੋਏ। ਸਾਵਣ ਮਲ ਨੇ ਕਹੇ ਉਹ ਤਬ, ਸਾਵਣ ਮਲ ਕਹਿਣ ਲੱਗਿਆ ਜੇ ਤੁਸੀਂ ਆਪਣੇ ਵਚਨ ਤੇ ਪੱਕੇ ਰਹੋਗੇ। ਲੈ ਮ੍ਰਿਤਕ ਸੋ ਆਵੋ, ਲਿਆਓ ਫਿਰ ਮਰਿਆ ਹੋਇਆ ਬੱਚਾ ਮਹਿਲਾਂ ਚੋਂ ਕੱਢੋ ਬਾਹਰ, ਮੇਰੇ ਕੋਲ ਲਿਆਓ, ਇੱਥੇ ਖੁੱਲੇ ਮੈਦਾਨ ਚ ਰੱਖ ਦਿਓ। ਪੀਰ ਹਟਾਵੋ ਸਕਲ ਹੀ, ਪਰ ਮੇਰੀ ਇੱਕ ਸ਼ਰਤ ਆ ਵੀ ਹੁਣ ਰੋਵੇ ਨਾ ਕੋਈ ਵੀ, ਰਾਣੀਆਂ ਨੂੰ ਕਹਿ ਦੋ, ਪ੍ਰਜਾ ਨੂੰ ਕਹਿ ਦੇ, ਰੋਣਾ ਨੀ ਹੁਣ ਕਿਸੇ ਨੇ, ਮੇਰੇ ਕੰਮ ਚ ਵਿਘਨ ਨਾ ਪਵੇ, ਤੇ ਮੈਂ ਅਰਦਾਸ ਕਰਨੀ ਹੈ। ਸਾਰਿਆਂ ਤੋਂ ਅਹਿਸਾਸ ਵੀ ਰੋਣਾ ਹਟਾ ਦਿੱਤਾ। ਕਰ ਸਾਤ ਬਿਠਾਵੋ, ਸ਼ਾਂਤ ਹੋ ਕਰਕੇ ਬਹਿ ਜਾਣ ਸਾਰੇ। ਵਾਹਿਗੁਰੂ ਸਿਮਰਨ ਕਰੋ, ਆਈ ਕਹਿ ਵਾਹਿਗੁਰੂ, ਵਾਹਿਗੁਰੂ ਦਾ ਸਿਮਰਨ ਕਰੋ ਸਾਰੇ।
ਵਾਹਿਗੁਰੂ ਦੀ ਕਿਰਪਾ ਦੇ ਨਾਲ ਪੁੱਤਰ ਜਿਉਂਦਾ ਹੋਏਗਾ। ਨਹਿ ਰੋਦਨ ਕੀਜੈ ਸੋ ਰੋਣਾ ਨਹੀਂ ਕਿਸੇ ਨੇ ਵੀ ਸਤਿਗੁਰ ਪਰ ਵਿਸ਼ਵਾਸ ਧਰ। ਹਾਂ ਗੁਰੂ ਨਾਨਕ ਤੇ ਗੁਰੂ ਅੰਗਦ ਦੇ ਗੁਰੂ ਅਮਰਦਾਸ ਤੇ ਵਿਸ਼ਵਾਸ ਰੱਖੋ। ਔਰ ਸਭ ਹਰ ਕੀਜੈ ਸਾਰੇ ਖੁਸ਼ ਹੋ ਜਾਓ ਤੁਸੀਂ। ਨਿਰਪ ਸੁੱਤ ਮ੍ਰਿਤਕ ਉਠਾਏ ਕਰ ਮੈਂ ਤੁਹਾਡੇ ਸਾਹਮਣੇ ਇਹਨੂੰ ਬੈਠਾ ਕਰਾਂਗਾ ਜਿਉਂਦਾ ਹੋਏਗਾ। ਆਨਿਓ ਤਤਕਾਲਾ ਤੇ ਉਹਨਾਂ ਨੇ ਉੱਥੋਂ ਉਠਾ ਕੇ ਮਹਿਲਾਂ ਚੋਂ ਤਤਕਾਲ ਲਿਆ ਕੇ ਉੱਥੇ ਭਾਈ ਸਾਹਿਬ ਦੇ ਕੋਲ ਲੈ ਆਂਦਾ ਮੇਰੇ ਕੋਲ ਸਾਵਣ ਕੇ ਆਗੇ ਧਰਿਓ ਸਾਵਣ ਮਲ ਦੇ ਅੱਗੇ ਧਰ ਦਿੱਤਾ ਉਹ ਮਰਿਆ ਹੋਇਆ। ਬਿਸਮਾਏ ਵਿਸਾਲਾ ਸਾਰੇ ਸਰਜ ਹੋ ਗਏ ਵੀ ਮਰਿਆ ਹੋਇਆ ਕਿਵੇਂ ਜਿਉਂਦਾ ਹੋਏਗਾ। ਬਸਤਰ ਉਘਾਰਿਓ ਬਦਨ ਤੇ ਭਾਈ ਸਾਹਿਬ ਨੇ ਉਹਦਾ ਕਫਨ ਜਿਹੜਾ ਦਿੱਤਾ ਸੀ ਉੱਪਰ ਚਿੱਟੇ ਰਾਂ ਉਹ ਉਘਾੜ ਦਿੱਤਾ ਚਿਹਰਾ ਨੰਗਾ ਕਰ ਦਿੱਤਾ। ਜਲ ਬੋਹਰ ਮੰਗਾਇਓ ਕਹਿੰਦੇ ਵੀ ਪਾਣੀ ਲੈ ਕੇ ਆਓ ਜਲ ਲੈ ਕੇ ਆਉਂਦਾ। ਇਸ ਰੁਮਾਲ ਕੀ ਖੂੰਟ ਇੱਕ ਤੇ ਰੁਮਾਲ ਦੇ ਚਾਰ ਕਿਨਾਰੇ ਹੁੰਦੇ ਹਨ ਉਹਦੀ ਇੱਕ ਖੂੰਟ ਜਿਵੇਂ ਚਾਰ ਖੂੰਟਾਂ ਹੁੰਦੀਆਂ ਨਾ ਰੁਮਾਲ ਦੇ ਚਾਰ ਲੜ ਹੁੰਦੇ ਨੇ ਇੱਕ ਲੜ ਕਹਿੰਦਾ ਵੀ ਇੱਕ ਲੜ ਦੇ ਨਾਲ ਗੁਰੂ ਸਾਹਿਬ ਦੀ ਬਰਕਤਾਂ ਇੰਨੀਆਂ ਨਾ ਸੰਸਾਰ ਦੇ ਸਾਰੇ ਮਰੇ ਬੰਦੇ ਜਿਉਂਦੇ ਹੋ ਸਕਦੇ ਇਹ ਵਿਸ਼ਵਾਸ ਹੈ। ਇੱਕ ਲੜ ਭਿਉਂ ਦਿੱਤਾ ਪਾਣੀ ਵਿੱਚ ਧੋਈ ਕਰ ਲਾਇਓ ਧੋ ਕਰਕੇ ਜਦੋਂ ਲਾਇਓ ਲਿਆਂਦਾ ਸੋ ਜਲ ਜਾਬ ਮੁਖ ਮਹਿ ਪਰਿਓ ਜਦ ਉਹਦੇ ਮਰੇ ਦੇ ਮੂੰਹ ਦੇ ਵਿੱਚ ਜਲ ਪਾਇਆ ਸਤਨਾਮ ਬਖਾਨਾ ਨਾਲ ਕਿਹਾ ਸਤਨਾਮ ਸ੍ਰੀ ਵਾਹਿਗੁਰੂ ਕਿਹਾ ਹੈ ਸੀਸ ਸੁਹਾਏ ਰੁਮਾਲ ਕੋ ਫਿਰ ਰੁਮਾਲ ਸੀ ਜਿਹੜਾ ਸਿਰ ਦੇ ਉੱਤੇ ਸੁਹਾ ਦਿੱਤਾ ਆਏ ਤਿਸ ਪ੍ਰਾਨਾ ਗਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਮਰੇ ਹੋਏ ਪੁੱਤਰ ਦੇ ਪ੍ਰਾਣ ਆ ਗਏ ਉਸੇ ਵੇਲੇ ਜਿਥਾ ਸੰਜੀਵਨ ਜਲ ਕਸੀ ਤੇ ਜਿਸ ਤਰ੍ਹਾਂ ਸੰਜੀਵਨੀ ਬੂਟੀ ਲਿਆਇਆ ਸੀ ਹਨੂਮਾਨ ਜਾ ਕੇ ਲਕਸ਼ਮਣ ਜਦੋਂ ਮਰ ਗਿਆ ਸੀ ਬੇਹੋਸ਼ ਹੋ ਗਿਆ ਸੀ ਲਕਸ਼ਮਣ ਮੁਖ ਡਾਰੀ ਲਕਸ਼ਮਣ ਦੇ ਮੂੰਹ ਵਿੱਚ ਡਾਲੀ ਸੀ ਸੰਜੀਵਨੀ ਬੂਟੀ ਅੱਜ ਸੰਜੀਵਨੀ ਬੂਟੀ ਦਾ ਇਤਿਹਾਸ ਰੁਮਾਲ ਦੇ ਚ ਬਦਲ ਕੇ ਰੱਖ ਦਿੱਤਾ ਮਹਾਰਾਜ ਨੂੰ ਤਾਂ ਪਹਾੜਾਂ ਚ ਫਿਰਦਾ ਮਹਾਰਾਜ ਨੇ ਹੱਥਾਂ ਤੋਂ ਰੁਮਾਲ ਦਿੱਤਾ ਤਥਾ ਕੁਮਰ ਜੀਵਤ ਉੱਠਿਓ ਉਹ ਉਸੇ ਤਰ੍ਹਾਂ ਲਕਸ਼ਮਣ ਦੀ ਤਰ੍ਹਾਂ ਮੋਰਛਤਾ ਜਿਵੇਂ ਲਕਸ਼ਮਣ ਦੀ ਉੱਠ ਗਈ ਸੀ ਇਉਂ ਜੀਵਤ ਉੱਠਿਆ ਹੈ ਚੱਕ ਪਲਕ ਉਘਾਰੀ ਉਸ ਵੇਲੇ ਪਲਕਾਂ ਉਘਾਰੀਆਂ ਜਿਉਂਦਾ ਹੋ ਗਿਆ ਰਾਜਾ ਮਿਲਿਓ ਪਸਾਰ ਭੁਜ ਰਾਜਾ ਫਿਰ ਆਪਣੇ ਪੁੱਤਰ ਨੂੰ ਕੁਝਾ ਪਸਾਰ ਕੇ ਮਿਲਿਆ ਉਹ ਪੁੱਤਰਾ ਮੈਂ ਤਾਂ ਮਰ ਚਲਿਆ ਸੀ ਤੇਰੇ ਨਾਲ ਰਾਣੀ ਮੁਖ ਚੂਮਾ ਰਾਣੀ ਨੇ ਆ ਕੇ ਪਟਰਾਣੀ ਮੂੰਹ ਚੁੰਮਿਆ ਪੁੱਤਰ ਦਾ ਠਾਂਡਿਓ ਤਪਸਨ ਸ਼ੋਕ ਸੋ ਭਇਓ ਠਾਂਡੋ ਤਪਸਨ ਸੋ ਭਇਓ ਹਾਂ ਉਹ ਖੜਾ ਹੋ ਗਿਆ ਉਸ ਵੇਲੇ ਸਾਰੀ ਪਰਜਾ ਨੇ ਜੈ ਜੈਕਾਰ ਸਿੱਖਦੀ ਹੋ ਗਈ ਤਜ ਕਰ ਤਲ ਭੂਮਾ ਮਰੀ ਹੋਈ ਭੂਮ ਮਤਲਬ ਜਿਹੜਾ ਭੁੰਜੇ ਪਿਆ ਸੀ ਅਰਥੀ ਛੱਡ ਕੇ ਖੜਾ ਹੋ ਗਿਆ ਹੈ ਸਾਰੇ ਲੋਕਾਂ ਵਿੱਚ ਤੇ ਇਸ ਕਰਕੇ ਸਾਧ ਸੰਗਤ ਜੀ ਸਤਿਗੁਰੂ ਮਹਾਰਾਜ ਸਾਹਿਬ ਜੀ ਦੀਆਂ ਦਿੱਤੀਆਂ ਬਰਕਤਾਂ ਫਿਰ ਉਹ ਰਾਜੇ ਨੇ ਲੱਕੜਾਂ ਦਾ ਪ੍ਰਬੰਧ ਕੀਤਾ ਸੀ ਉਹ ਪ੍ਰਸੰਗ ਸਾਧ ਸੰਗਤ ਜੀ ਅੱਗੇ ਆਉਣਗੇ ਅਗਲੇ ਹਫ਼ਤੇ ਨੂੰ ਅਗਲੇ ਗਿਆਨੀ ਸਿੰਘ ਜੀ ਸੁਣਾਉਣਗੇ ਹੁਣ ਸਮਾਂ ਢਾਡੀ ਸਿੰਘ ਸਾਹਿਬ ਉਹਨਾਂ ਦਾ ਉਹਨਾਂ ਦੇ ਕੋਲੋਂ ਆਪ ਲਾਹ ਪ੍ਰਾਪਤ ਕਰੋ ਮਹਾਰਾਜ ਸਾਹਿਬ ਦੀ ਬੜੀ ਕਿਰਪਾ ਹੈ ਪੰਥਕ ਲਹਿਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਢਾਡੀ ਸਿੰਘ ਸਾਹਿਬਾਨ ਅਗਲਾ ਪ੍ਰੋਗਰਾਮ ਭਾਈ ਸਾਹਿਬ ਜੀ ਦੱਸਦੇ ਆਪਾਂ ਨਿਯਮ ਪੂਰਾ ਕਰ ਲਈਏ ਮੰਗਲ ਸਮਾਪਤੀ ਦਾ ਹਾਂਜੀ ਬੋਲਦੇ ਰਾਜਾ ਮਿਲਿਓ ਪਸਾਰ ਭੁਜ ਰਾਣੀ ਮੁਖ ਚੂਮਾ ਠਾਂਡੋ ਤਤ ਸ਼ਿਨ ਸੋ ਪਇਓ ਤਜ ਕਰ ਤਲ ਭੂਮਾ ਗੋਬਿੰਦ ਹੇ ਗੋਪਾਲ ਹੇ ਦਿਆਲ ਪ੍ਰਾਣ ਨਾਥ ਅਨਾਥ ਸਕੇ ਦੀਨ ਦਰਦ ਹੇ ਸਮਰੱਥ ਅਗਮ ਪੂਰਨ ਮੋਹੇ ਮਾਇਆ ਅੰਧ ਕੂਪ ਮਹਾਪਿਆਨ ਨਾਨਕ ਵਾਰ ਆਏ ਪ੍ਰਭ ਸਰਨਾਗਤੀ ਕਿਰਪਾ ਨਿਤ ਦਿਆਲ ਏਕ ਅੱਖਰ ਹਰ ਮਨ ਬਸ ਨਾਨਕ ਹੋਤ ਨਿਹਾਲ ਵਾਹਿਗੁਰੂ ਨਾਮ ਜਹਾਜ ਹੈ ਜੜੇ ਸੋ ਤਰੇ ਪਾਰ ਜੋ ਸਰਦਾ ਕਰ ਸੇਵ ਦੇ ਵਾਰੇ ਉਤਾਰਨ ਜੋ ਸਰਦਾ ਕਰ ਸੇਵ ਦੇ ਵਾਰੇ ਉਤਾਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ